जस टीवी देख रहे हो, मैं के पी सिंह तुहाडा स्वागत करता। केरला के मुख्यमंत्री वालों 11 गैर भाजपा सूबिया चिट्ठिया लिख दित्तियां गईयां कि कट्ठे हो जाओ सी ए दे खिलाफ ते NRC दे खिलाफ। उन्होंने कहा कट्ठे होने की जरूरत है कि इस सब दे विचाले रोस मुजाहरे हो रहे हैं। इस सब दे विचाले फैज़ अहमद फैज़, जिसनों क्रांतिकारी नज़मा दे रचेता कहा जाता, उन्होंने भी हिंदू मुसलमान वाली सियासत दे विच उलझा दिता गया। तो जिहड़ी उन्होंने नज़म जिन्हें ते ये नौजवान आ जिहड़ा इकट्ठा होया, लाजम है कि हम भी देखेंगे, उस नज़म ते विवाद छिड़िया गया। असी सवाल पूछांगे सी ए ते देश की देख रहा। सीए ते संग्राम हो रहा, तो अज बहस क्यों कर रहे तो दस दिए सीए विरुद्ध दिल्ली पछ्छमी बंगाल पंजाब सने कई थाई रोस मुजाहरे हुए। विरोधी धिरां सने आम लोगों ने केंद्र सरकार खिलाफ संघर्ष होर तेज कर दिता है। कैप्टन अमरिंदर सिंह, ममता बैनर्जी सने होर विरोधियों ने केंद्र सरकार की मंशा से सवाल चुकी है। कैप्टन अमरिंदर सिंह ने कानून मंत्री चिट्ठी लिख दी है, केरला च पास मते की भी हमायत की है उन्होंने। तो कैप्टन अमरिंदर सिंह रवि शंकर प्रसाद का जवाब भी आ गया, तो सीनियर तजर्बे का लीडर हो, तुम देश की सेना में रहे हो, तुम्हें समझना चाहिए। तो आर्टिकल का भी उन्होंने जिक्र किया कि आर्टिकल अमरिंदर सिंह पता होने चाहिए। PM मोदी, गृहमंत्री शाह सने होर वे आगू ने विरोधियों को लंबे हाथी लिया, जिते जिते जाते हैं उत्थे दसते हैं, पर सब के विचाले जिक्र पाकिस्तान का भी हो रहा है। लोगों की आवाज़ बने क्रांतिकारी शायर फैज़ अहमद फैज़ की नज़म से भी फसाद शुरू हो गया। लाजिम है कि हम भी देखेंगे, इन भी हिंदू मुसलमान वाली सियासी खेड में उलझा दिता गया। सवाल एक पूछा जाएगा, वाला सवाल पूछा जाएगा इस डिबेट के CAA से वाधा विरोध देश की सियासत में किड़े राह पा रहा है, इस सवाल से बहस करा। पैनल साडा मौजूद है, उन्होंने तारफ करा रहा। डॉक्टर पहला गर्ग एक्टिविस्ट ने, डॉक्टर पहला गर्ग थोड़ा बहुत स्वागत है। हरजीत सिंह गरेवाल भारतीय जनता पार्टी बुला रहे हैं, गरेवाल साहब थोड़ा बहुत स्वागत है। गौरवनीत सिंह मांगड़ कांग्रेस बुला रहे हैं, मांगड़ साहब थोड़ा बहुत स्वागत है। प्रसम मनजीत सिंह पोलिटिकल एनालिस्ट ने, प्रसम मनजीत सिंह थोड़ा बहुत स्वागत है। गरेवाल साहब, ये विरोध लगातार वाधा जा रहा, इसनों ठल पाने केंद्र सरकार जां तुहाडी पार्टी कुछ सोच विचार कर रही है, जां वो देख रही है कि विरोध होर होना चाहिए तो पता लग चुका कि हिंदू मुसलमान वाले कार्ड है किवें खेडे जाने? नहीं, असी कोई हिंदू मुस्लिम कार्ड नहीं खेड रहे। ये जिहड़े लोग ने जो साडे खिलाफ़ प्रचार कर रहे हैं, एक तो उन्होंने मंशा ही खिलाफ़ चलण दी है और विरोधी विचारधारा, दूसरा वह घुसपैठियों की मदद कर रहे हैं, असी शरणार्थियों की कर रहे हैं, ये विचारधारा च फर्क है मेन। और तीसरी गल जिहड़ी, इहदा मतलब देश के 12 मुख्यमंत्री है जिहड़े वो घुसपैठियों की मदद करने विच लगे हुए है, तुहाडा सिद्ध तां सानूं बदनाम करन दे लई लगे हुए है, होर कोई मकसद नहीं है उन्होंने। और दूसरी गल जिहड़ी है, ये कुछ चंद लोग ने जिहड़े यूनिवर्सिटियां च बैठे सी, जिहड़े वैस्ट बंगाल च देखे जाते हैं अंदोलन की अगवाई करते, उही दिल्ली च देखे जाते हैं। तो इस करके ये समझ लेना चाहिए कि किदां दी साजिश चल रही है और किस तरह वैल ऑर्गेनाइज्ड हैगी उन्हां दी। पर हुण असीं मैदान दे विच निकले आए हैं, साडे वर्कर जगह जगह जाके असी लोगों को एजुकेट कर रहे हैं और असी पंजाब दे अंदर भी शुरू कर दिता अज तो, और आने वाले समय च इन्हां नूं समझ आऊ कि ये लोग एक्सपोज़ होणगे और इन्हां दी विचारधारा भी एक्सपोज़ होएगी। ये सारिया गल्लां ही हिंदू सिख विरोधी और देश विरोधी करते हैं, और कोई भी इन्हां दी गल जिहड़ी आ ओह देश हित नहीं हैगी, आ सिर्फ दंगा फसाद भड़काउण च लगे हुए, देश विरोधी ताकतां जिहड़ियां तुहाडे विरुद्ध लगियां होईयां, बिल्कुल लगियां। गुरप्रीत सिंह मांगड, ਤੁਸੀਂ ਦੇਸ਼ ਵਿਰੋਧੀਆਂ ਤਾਕਤਾਂ ਦਾ ਸਾਥ ਦੇ ਰਹੇ ਹੋ ਜਾਂ ਖੁਦ ਦੇਸ਼ ਵਿਰੋਧੀ ਤਾਕਤ ਹੋ ਤੁਸੀਂ? ਦੇਖੋ ਜੀ, ਇਹਨਾਂ ਕੋਲ ਜਦੋਂ ਕਿਸੇ ਗੱਲ ਦਾ ਜਵਾਬ ਨਹੀਂ ਹੁੰਦਾ, ਮੈਂ ਪਹਿਲਾਂ ਵੀ ਤੁਹਾਡੇ ਚੈਨਲ ਰਾਹੀਂ ਤੁਹਾਡੇ ਸਾਰੇ ਆਡੀਅੰਸ ਨੂੰ ਦੱਸ ਚੁੱਕਿਆ, ਇਹਨਾਂ ਨੇ ਪਾਕਿਸਤਾਨ ਪਾਕਿਸਤਾਨ ਰਾਹੁਲ ਗਾਂਧੀ ਪਾਕਿਸਤਾਨ, ਇਹਨਾਂ ਨੂੰ ਹੁਣ ਜਵਾਬ ਨਹੀਂ ਆ ਰਿਹਾ ਹੈਗਾ, ਇਹ ਸਮਝ ਨਹੀਂ ਰਹੇ ਹੈਗੇ ਕਿ ਦੇਸ਼ ਦੇ ਵਿੱਚ ਕੀ ਹੋ ਰਿਹਾ ਹੈ। ਇਹ ਨਹੀਂ ਦੇਖ ਰਹੇ ਵੀ ਦਿੱਲੀ ਦੇ ਇੱਕ ਇਲਾਕੇ ਦੇ ਵਿੱਚ ਕੁਛ ਦਿਨਾਂ ਤੋਂ ਲੈ ਕੇ 90-90 ਸਾਲ ਤੱਕ ਦੀਆਂ ਲੇਡੀਜ਼ ਇੰਨੀ ਠੰਡ ਨੂੰ ਵੀ ਫਾਈਟ ਕਰਦੀਆਂ ਉੱਥੇ ਆਪ ਪ੍ਰੋਟੈਸਟ 'ਤੇ ਬੈਠੀਆਂ ਹੋਈਆਂ ਨੇ, ਇਹ ਲੋਕਾਂ ਦੇ ਕੱਪੜੇ ਵੇਖ ਕੇ ਉਹਨਾਂ ਨੂੰ ਚੱਕ ਚੱਕ ਕੇ ਗੱਡੀਆਂ 'ਚ ਪਾ ਰਹੇ ਨੇ। ਪ੍ਰਧਾਨ ਮੰਤਰੀ ਸਾਹਿਬ ਦਾ ਹੀ ਸਟੇਟਮੈਂਟ ਸੀਗੀ ਵੀ ਕੱਪੜੇ 'ਸੇ ਪਹਿਚਾਨੇ ਜਾਤੇ ਹੈ। ਸੋ ਐਕਚੁਲੀ ਕੀ ਹੈ, ਇਹਨਾਂ ਨੇ ਇਹਨਾਂ ਨੂੰ ਜਿਹੜੀ ਸਾਡੀ ਕੌਨਸਟੀਟਿਊਸ਼ਨ ਹੈ ਉਹਦਾ ਇਹਨਾਂ ਨੂੰ ਬਿਲਕੁਲ ਵੀ ਕਦਰ ਨਹੀਂ ਹੈਗੀ। ਇਹ ਇਹਨਾਂ ਦਾ ਇੱਕੋ ਹੀ ਏਜੰਡਾ ਆ ਵੀ ਅਸੀਂ ਹਿੰਦੂ ਰਾਸ਼ਟਰ ਹਿੰਦੂ ਰਾਸ਼ਟਰ ਹਿੰਦੂ ਰਾਸ਼ਟਰ, ਔਰ ਚੂੰਕਿ ਸਾਡਾ ਜਿਹੜਾ ਦੇਸ਼ ਆ ਉਹ ਸੈਕੂਲਰ ਕੰਟਰੀ ਹੈਗਾ, ਅਤੇ ਹਰੇਕ ਸਿਟੀਜ਼ਨ ਦਾ ਫਰਜ਼ ਬਣਦਾ ਆ ਵੀ ਇਹਨਾਂ ਦੀ ਇਹਨਾਂ ਪੋਲਿਸੀਜ਼ ਦੇ ਖਿਲਾਫ਼ ਆਪਣੀ ਆਵਾਜ਼ ਚੁੱਕੇ। ਹੁਣ ਇਹਨਾਂ ਨੇ ਜੋ ਕਹਿਣਾ, ਇਹਨਾਂ ਨੂੰ ਤਾਂ ਕੋਈ ਸਵਾਲ ਪੁੱਛ ਲਵੇ, ਮੇਰੇ ਤੁਹਾਨੂੰ ਪਤਾ ਹੀ ਹੋਣਾ ਕੁਛ ਐਕਟਰਸ ਨੇ ਚਿੱਠੀ ਲਿਖੀ ਸੀ ਪ੍ਰਧਾਨ ਮੰਤਰੀ ਨੂੰ, ਉਹਨਾਂ 'ਤੇ ਪਰਚਾ ਦਿੱਤਾ। ਮਤਲਬ ਸਟੈਲਿਨ ਦੇ ਰਾਜ 'ਚ ਰਹਿ ਰਹੇ ਹਾਂ ਅਸੀਂ ਕਿ ਹਿਟਲਰ ਦੇ ਰਾਜ 'ਚ ਰਹਿ ਰਹੇ ਹਾਂ?
एक नागरिक अपने प्रधानमंत्री नूं चिट्ठी लिख के आपका रोष नहीं प्रगटा सकता, तुसी परचे दे रहे हो हुण, मतलब एनी बड़ी हू रेजेस वॉइस इज एंटी नैशनल, इहनां कोल गल ही कुछ है नहीं की। ठीक है प्रसमरीत सिंह जी, जीएल हक के प्रशासन के विचाले फैज़ ते पाबंदी, फैज़ दी नज़मां ते पाबंदी, हुण उसकी नज़म नूं हिंदू विरोधी करार दिता जाता, इसका मतलब है कि है विरोध करन दा तरीका हुण सरकारां दसणगियां? नहीं नहीं, वह नहीं है, साफ बड़ी गल है कि जदों जिहदे भी माइंड दे विच डिक्टेटोरियल पॉलिसीज हुंदियां, जिहड़ा तानाशाह हुंदा, वो जिन्ना ही अपने आप नूं वड्डा समझदा उन्ना ही वो अंदरों डरिया महसूस करता, तो वो घीस हुंदी है ना जिहड़ी छछुंदर जिहनूं कहिंदे, वो लागों दी नंघ जिहदा चू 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 करदी, उहनूं सारी रात नींद नहीं आउंदी, इन्ना डरिया हुंदा अंदरों। एक कविता दे नाल तुहानूं एफ आई आर दर्ज जां कमेटियां बिठाउणियां जां होर कई कुछ करना, इहदा मतलब है कि अंदरों जिहड़ा बंदा कोई भी किसी किस्म का धक्केशाही करता आ जां अपने ढंग नाल अपनी मानसिकता मुताबक अपनी सोच मुताबक सारिआं नूं एक रस्से बन के अगे दबाउणा चाहुंदा जां अगे तोरना चाहुंदा आ, वह सारा उस नूं इस दा बोझ जिहड़ा वो नहीं बर्दाश्त लंबे दौर पर कर सकता हुंदा, ते इसे कारण आ कि फैज़ दी एक जिहड़ी नज़म आ उस नूं इन्ना सीरीयसली लिया गया। पर मैं ये गल दसदा कि जदों विचार ट्रैवल करदा जां कोई नारा ट्रैवल करता जिवें साढ़े इत्थे नारा दिता कि कागज़ नहीं दिखावांगे इस सिविल नाफरमानी वर्गी मूवमेंट का, वो फिर जो लग पैंदा ना फिर नमक दे नमक इकट्ठा करन वाला भी अंग्रेज़ां नूं जिहड़ा गांधी जी ने चलाया सीगा वो जाके किते दा किते वो बहुत हिट करदा। इस वेले जियाउल हक की सीगा एक मिलिट्री डिक्टेटर सी, 1986 इकबाल बानो जिहड़ी उन्हां दी उत्थे दी कविता पढ़न वाली आ उन्हें उत्थे जदों लाहौर दे विच 50,000 लोकां दे विच अपनी कविता पढ़ी ते अच्छा शिकार उठे ते ग्लोबल लैवल ते जिहड़ा बिल्कुल फैज़ अहमद फैज़ दी जिहड़ी प्रशंसा गई, पर वो डरिया बहुत बुरे तरीके नाल डरिया। यही गल है कि वह कविता इत्थे दे जिहड़े डिक्टेटोरियल माइंड आ उन्हां नूं ओनी डरा रही है जिन्नी जियाउल हक नूं वह कविता डरा रही। ठीक ठीक है डटगर, ये जिवें कह रहे हैं कि सत्ता तेरे हुण डरी हुई जाप रही है, की है डरी हुई जाप रही है, चिंता में जाप रही है, जां सत्ता तेरे नूं पता हैगा कि हुण जिहड़ी सियासत सानूं चाहीदी है उस सियासत दे विच असीं कामयाब हो रहे? देखो सत्ता तिर जी अज है जी कहा जा रहा भी ये देश भगत है तो दूजे सारे एंटी नैशनल ने, देश भगती का पैमाना साडा की है, पहला मैं इससे जावांगा, साडा पैमाना आजादी की लड़ाई च किन्नी लड़ाई किन्ने जेलों च गए किन्ने फांसियां झड़ियां किन्ने माफिया मांग के आए, अज ये तो पैमाना है नहीं भी अज तुसी कुर्सी दे बैठे थोड़ी तुसी कहो मैं बड़ा देश भगत हाँ। सो देश भगती का पैमाना इन्होंने बदलता आपका, क्योंकि ये तो देश भगत है नहीं, क्योंकि देश भगत नहीं है इस करके ना कहते 70 साल कुछ नहीं होया मुल्क, 70 साल जिन्ने डैम बने जिन्नी साइंस का विकास होया होर होया, मैं कहना वो डिफेक्टिव है उस बहुत नुक्स ने, मैं वह बहुत वाला क्रिटिक हाँ, पर यह कहना 70 साल होया ही कुछ नहीं हूँ असं नवा करा, हाँ नवा कर रहे हैं क्योंकि उदो 70 साल पहला इन्होंने एक अगजी लाई थी उदो दो डिवाइड हो गया सी मुल्क तो हूँ होर पास तुरे हुए हैं। दूजी गल जो तुम कहने ये अजय क्योंकि कई बार ना बंदे जिमें कबूतर अखा मीच लेंदा ना इन्हों अजे तक समझ नहीं आ रही जान के समझना नहीं चाहते कि जिहड़े लोग उठ रहे ने कोई कांग्रेस पार्टी नहीं उठा रही, इन्हों कम्यूनिस्ट भी नहीं उठा रहे, ये लोग उठ रहे हैं जिन्हें तो दो चढ़ाते हैं उही 10 प्रोफेसर ने जी उही 50 प्रोफेसर ने जी, जिहड़े बोलने वाले बंदे होंगे ने कुछ ही होंगे ने, उन्हों का किसी पोलीटिकल पार्टी नाल इस तरह का रिश्ता नहीं होंगे, पर उन्होंने एक प्रेम होंगे आपके देश नाल आपके मुल्क नाल आपके लोगों नाल, उन्होंने तोड़ना नहीं चाहते। ये बयान किहो जिहे कि देंदे ने डरे भी होए ने डरे हो के अजे भी ये इस गल के उत्ते, बल्कि मैं कहाँगा उन्ने डरे नहीं जिन्ना ये कैलकुलेट ये कर रहे हैं अजे, जिमें बंदे नूं ऐ लगता हुंदा भी मैं तो 50 पेज भरते हुण मेरे नंबर ही आ जाने ने, इन्हां नूं अजे ऐ लग रहा है भी असीं लोकां नूं दवा रहे हैं असीं कपड़े कह के गल कर रहे हैं, तो अजे असीं 3 करोड़ इन्होंने बयान दिता 3 करोड़ साडा बंदा है वह पिंड पिंड छा जाएगा तो हुण असीं देखांगे। एक गल मैं जरूर कहांगा छोटी जी जिहड़ी गल दे उत्ते वड्डा विवाद, जब एक देश का हुक्मरान झूठ बोलन लग जाए उदों बड़ी दुखी होंगे, एक तो हिंदुस्तान के संविधान की कि कहते हैं कि तारा है ये की कहते हैं, ये उन्हां तारां की गिनती करते हैं जिन्हां तारां दे अधिकार मिले ने जिन्हां दे राही पार्लीमेंट नूं कानून बनाउण दे, पर पार्लीमेंट नूं संविधान तोड़न दा अधिकार तो उत्थे भी नहीं मिले होया, ये कहिंदे असी उहदे अंदर बनाया तुहानूं लागू करना पऊगा, जब 5 तों 11 धारा इन्हां ने उहदी खिलाफत करती ये एक्ट बनाउण वेले, तो
ਉਹ ਹਿੰਦੁਸਤਾਨ ਦੇ ਸੰਵਿਧਾਨ ਦੀ ਬੇਸਿਕ ਜਿਹੜੀ ਹੈਗੀ ਹੈ ਬਣਤਰ, ਜਿਹਦੇ ਵਿੱਚ ਇਹ ਹੈ ਕਿ ਦੇਸ਼ ਦੇ ਵਿੱਚ ਨਾਗਰਿਕਤਾ ਭਾਰਤ ਦੇ ਵਿੱਚ ਪਾਕਿਸਤਾਨ 'ਚ ਦਿੱਤੀ ਜਾਂਦੀ ਹੈ। ਭਾਰਤ ਦੇ ਵਿੱਚ ਨਾਗਰਿਕਤਾ ਨਾ ਧਰਮ ਦੇ ਆਧਾਰ 'ਤੇ, ਨਾ ਜਾਤ ਦੇ ਆਧਾਰ 'ਤੇ, ਨਾ ਬੋਲੀ ਦੇ ਆਧਾਰ 'ਤੇ, ਨਾ ਖਿੱਤੇ ਦੇ ਆਧਾਰ 'ਤੇ ਨਹੀਂ ਦਿੱਤੀ ਜਾ ਸਕਦੀ। ਭਾਰਤ ਦਾ ਨਾਗਰਿਕ ਹੋਏਗਾ ਉਹਦੇ ਹੋਰ ਪੈਮਾਨੇ ਨੇ। ਠੀਕ ਹੈ, ਛੋਟਾ ਜਿਹਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਸਵਾਲ ਇਹ ਹੋਵੇਗਾ ਕਿ ਜਿਸ ਤਰੀਕੇ ਨਾਲ ਡਾਕਟਰ ਗਰਗ ਹਰੀ ਕਹਿ ਰਹੇ ਆ ਕਿ ਇਹ ਕਾਂਗਰਸ ਜਾਂ ਕਮਿਊਨਿਸਟਾਂ ਦਾ ਉਠਾਇਆ ਹੋਇਆ ਵਿਰੋਧ ਨੀਗਾ, ਜਾਂ ਉਹਨਾਂ ਦਾ ਰੋਸ ਮੁਜ਼ਾਹਰਾ ਨਹੀਂ ਹੈਗਾ, ਜਾਂ ਉਹਨਾਂ ਨੇ ਇਕੱਠੇ ਨਹੀਂ ਕੀਤੇ ਬੰਦੇ, ਇਹ ਜਨਤਾ ਜਾਗ ਰਹੀ ਹੈਗੀ ਹੈ। ਜੇ ਜਨਤਾ ਜਾਗ ਰਹੀ ਹੈਗੀ ਹੈ ਵਾਕਈ, ਤਾਂ ਫਿਰ ਸੱਤਾ ਨੂੰ ਚਿੰਤਾ ਕਰਨੀ ਚਾਹੀਦੀ ਕਿ ਨਹੀਂ ਕਰਨੀ ਚਾਹੀਦੀ, ਜਾਂ ਸੱਤਾ ਨੂੰ ਆਪਦੀ ਸ਼ਤਰੰਜ ਦੇ ਜ਼ਰੀਏ ਦੇਖਣਾ ਚਾਹੀਦਾ ਕਿ ਉਹਨਾਂ ਨੇ ਕਿਹੜਾ ਕਿਹੜਾ ਮੋਹਰਾ ਕਿੱਥੇ ਫਿੱਟ ਕੀਤਾ ਅਤੇ ਉਹ ਮੋਹਰਾ ਕੀ ਕਰੇਗਾ। ਬ੍ਰੇਕ ਤੋਂ ਵਾਪਸ ਆ ਕੇ ਸਵਾਲ ਹੋਵੇਗਾ ਜ਼ਰੂਰ, ਸੱਤਾ ਚਿੰਤਾ ਵਿੱਚ ਹੈ ਜਾਂ ਸੱਤਾ ਆਪਣੀਆਂ ਗੋਟੀਆਂ ਫਿੱਟ ਕਰ ਰਹੀ ਹੈ। ਸਵਾਲ ਅਸੀਂ ਇਹ ਪੁੱਛ ਰਹੇ ਹਾਂ ਕਿ ਸੀਏ ਤਾਂ ਦੇਸ਼ ਕੀ ਦੇਖ ਰਿਹਾ, ਸੀਏ ਤਾਂ ਵਾਧਾ ਵਿਰੋਧ, ਦੇਸ਼ ਦੀ ਸਿਆਸਤ ਨੂੰ ਕਿਹੜੇ ਰਾਹ ਪਾ ਰਿਹਾ। ਗਰਵਲ ਸਾਹਿਬ, ਫੈਜ਼ ਸਾਹਿਬ ਦਾ ਇੱਕ ਹੋਰ ਸ਼ੇਅਰ ਮੇਰੇ ਕੋਲ ਲਿਖਿਆ ਹੋਇਆ, ਵੋ ਬਾਤ ਸਾਰੇ ਫਸਾਨੇ ਮੇਂ ਜਿਸ ਕਾ ਜ਼ਿਕਰ ਨਾ ਥਾ, ਵੋ ਬਾਤ ਉਨਕੋ ਬਹੁਤ ਨਾਗਵਾਰ ਗੁਜ਼ਰੀ। ਤੁਹਾਨੂੰ ਕਿਹੜੀ ਗੱਲ ਨਾਗਵਾਰ ਗੁਜ਼ਰਦੀ ਪਈ ਹੈ? ਦੇਸ਼ ਦੀ ਗੱਲ ਤਾਂ ਸੁਣ ਲਓ ਤੁਸੀਂ। ਅਸੀਂ ਦੇਸ਼ ਦੀ ਗੱਲ ਸੁਣ ਵੀ ਰਹੇ ਹਾਂ ਅਤੇ ਹੁਣ ਅਸੀਂ ਸੁਣਾਉਣ ਲਈ ਮੈਦਾਨ 'ਚ ਵੀ ਨਿਕਲੇ ਹਾਂ। ਜਨਮਤ ਸਾਡੇ ਨਾਲ, ਔਰ ਇਹ ਚੰਦ ਲੋਕ ਜਿਹੜੇ ਗੁੰਮਰਾਹ ਕਰ ਰਹੇ ਆ, ਔਰ ਕੀ ਇਹ ਚਾਹੁੰਦੇ ਆ ਕਿ ਜਿਹੜੇ ਅਫਗਾਨੀ ਸਿੱਖ ਨੇ ਜਿਨ੍ਹਾਂ 'ਤੇ ਇੰਨੇ ਜ਼ੁਲਮ ਹੋਏ, ਉਹਨਾਂ ਨੂੰ ਨਾਗਰਿਕਤਾ ਨਾ ਮਿਲੇ? ਕੀ ਇਹ ਚਾਹੁੰਦੇ ਆ ਕਿ ਜਿਹੜੇ ਬੁੱਧ ਧਰਮ ਦੀਆਂ ਮੂਰਤੀਆਂ ਉੱਥੇ ਤੋੜਤੀਆਂ ਅਤੇ ਉਹਨਾਂ ਨੂੰ ਇੱਥੇ ਨਾਗਰਿਕਤਾ ਨਾ ਮਿਲੇ? ਕੀ ਇਹ ਚਾਹੁੰਦੇ ਆ ਕਿ ਜਿਹੜੇ ਕ੍ਰਿਸਚਨ ਅਤੇ ਜ਼ੁਲਮ ਹੋਏ ਇਹਨਾਂ 'ਤੇ ਮੁਲਕਾਂ ਦੇ ਅੰਦਰ, ਉਹਨਾਂ ਨੂੰ ਅਸੀਂ ਇੱਥੇ ਨਾਗਰਿਕਤਾ? ਗਰਵਲ ਸਾਹਿਬ, ਮੈਂ ਬਹੁਤ ਕੋਸ਼ਿਸ਼ ਕਰ ਰਿਹਾ ਉਹਨਾਂ ਦਾ ਵਿਰੋਧ ਕਰਨਾ। ਆਪਾਂ ਸੰਜੀਦਾ ਡਿਬੇਟ 'ਚ ਲਈਏ। ਗਰਵਲ ਸਾਹਿਬ, ਜਿਹੜਾ ਤੁਸੀਂ ਕਹਿ ਰਹੇ ਹੋ ਨਾ ਅਫਗਾਨੀ ਸਿੱਖਾਂ ਦਾ ਜਾਂ ਬੁੱਧ ਧਰਮ ਦਾ, ਉਹ ਵਿਰੋਧ ਆ ਜਿਹੜਾ ਜਿਹੜੇ ਤਰੀਕੇ ਨਾਲ ਤੁਸੀਂ ਪੇਸ਼ ਕਰਨਾ ਚਾਹ ਰਹੇ ਹੋ, ਵਿਰੋਧ ਤਾਂ ਨਹੀਂ ਹੋ ਰਿਹਾ ਕਿਤੇ ਵੀ? ਉਹਨਾਂ ਵਾਸਤੇ ਉਹਨਾਂ ਨੇ ਕਦੇ ਨਹੀਂ ਕਿਹਾ ਉਹਨਾਂ ਨੂੰ ਸ਼ਰਨਾਰਥੀਆਂ ਨੂੰ ਇੱਥੇ ਨਾਗਰਿਕਤਾ ਨਾ ਮਿਲੇ, ਉਹਨਾਂ ਵਾਸਤੇ ਥੋੜ੍ਹੀ ਕਿਹਾ ਜਾ ਰਿਹਾ? ਅਸੀਂ ਤਾਂ ਕਹਿੰਦੇ ਸਾਰਿਆਂ ਨੂੰ ਦਿਓ। ਇੱਕ ਮਿੰਟ ਗੱਲ ਸੁਣੋ, ਇਹ ਤਿੰਨ ਕੰਟਰੀ ਨੇ ਜਿਹੜੇ, ਇਹ ਇਸਲਾਮਿਕ ਕੰਟਰੀ ਨੇ, ਉੱਥੇ ਇੱਥੇ ਜੇ ਕਹੀਏ ਕਿ ਹਿੰਦੂਆਂ ਦੇ ਉੱਪਰ ਜ਼ੁਲਮ ਹੋ ਗਿਆ ਔਰ ਹਿੰਦੂ ਇੱਥੋਂ ਸ਼ਰਨਾਰਥੀ ਬਣ ਕੇ ਜਾ ਰਿਹਾ, ਇੱਥੋਂ ਤੱਕ ਘੁਸਪੈਠੀਆ ਬਣ ਕੇ ਜਾਏਗਾ ਜੀ ਜਾਏਗਾ, ਔਰ ਇਸੇ ਤਰ੍ਹਾਂ ਉਹਨਾਂ ਮੁਲਕਾਂ 'ਚੋਂ ਜੇ ਕੋਈ ਇਸਲਾਮ ਨੂੰ ਮੰਨਣ ਵਾਲਾ ਆਏਗਾ ਤਾਂ ਘੁਸਪੈਠੀਆ ਬਣ ਕੇ ਹੀ ਆਏਗਾ। ਉਹ ਜਿਹੜੇ ਸ਼ਰਨਾਰਥੀ ਆ ਰਹੇ ਨੇ, ਉਹ ਸ਼ਰਨਾਰਥੀ ਉੱਥੋਂ ਪਰੇਸ਼ਾਨ ਹੋ ਕੇ ਉਹਨਾਂ ਦੇ ਪਰਿਵਾਰਾਂ 'ਤੇ ਜ਼ੁਲਮ ਹੋ ਰਹੇ ਆ, ਉਹਨਾਂ ਦੀਆਂ ਬੇਟੀਆਂ ਨੂੰ ਉਠਾਇਆ ਜਾ ਰਿਹਾ ਜ਼ਬਰਦਸਤੀ। ਸੰਵਿਧਾਨ ਨਹੀਂ ਕਹਿੰਦਾ ਗਰੀਬ ਸਾਹਿਬ, ਮੈਂ ਛੋਟੇ ਹੁੰਦੇ ਜਿਹੜਾ ਸੰਵਿਧਾਨ ਪੜ੍ਹਿਆ, ਮੈਂ ਤਾਂ ਉਹਦੀ ਗੱਲ ਕਰਦਾ। ਮੈਨੂੰ ਜੋ ਪੜ੍ਹਾਇਆ ਗਿਆ ਉਹ ਪੜ੍ਹਾਇਆ ਗਿਆ ਇੱਕ ਅੰਬਰੇਲੇ ਦੇ ਹੇਠਾਂ, ਇੱਕ ਛਤਰੀ ਦੇ ਹੇਠਾਂ। ਸਾਡੇ ਭਾਰਤ ਦੀ ਸੱਭਿਅਤਾ ਐਡੀ ਕੁ ਵਿਸ਼ਾਲ ਹੈਗੀ ਹੈ, ਉਹਦੇ ਵਿੱਚ ਹਰ ਕੋਈ ਸਮਾ ਸਕਦਾ। ਦੂਜੀ ਗੱਲ ਹੈ ਕਿ ਇੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਫਲਸਫਾ, ਉਹਦਾ ਜ਼ਿਕਰ ਕੀਤਾ ਜਾਂਦਾ ਕਿ ਸਰਬੱਤ ਦਾ ਭਲਾ, ਉਹਦੀ ਮੰਗ ਕੀਤੀ ਹੈ। ਅਸੀਂ ਸਰਬੱਤ ਦੇ ਭਲੇ ਨੂੰ, ਉਸ ਫਲਸਫੇ ਨੂੰ ਵੀ ਅਸੀਂ ਤੋੜ ਰਹੇ ਹਾਂ ਅਤੇ ਜਿਹੜਾ ਸੰਵਿਧਾਨ ਦਾ ਫਲਸਫਾ ਸੀ ਉਸ ਨੂੰ ਵੀ ਤੋੜ ਰਹੇ ਹਾਂ। ਤਾਂ ਅਸੀਂ ਘੁਸਪੈਠੀਆਂ ਨੂੰ ਅਤੇ ਜਿਹੜੇ ਆਤੰਕਵਾਦੀ ਨੇ ਉਹਨਾਂ ਨੂੰ ਵੀ ਨਾਗਰਿਕਤਾ? ਨਹੀਂ, ਘੁਸਪੈਠੀਆਂ ਦਾ ਮਸਲਾ ਨਹੀਂ ਹੈਗਾ, ਘੁਸਪੈਠੀਆਂ ਦਾ ਮਸਲਾ ਨਹੀਂ ਨਾਗਰਿਕਤਾ। ਆਪਾਂ ਡਿਬੇਟ ਨੂੰ ਹੋਰ ਤਰੀਕੇ ਨਾਲ ਦੇਖਣਾ ਚਾਹ ਰਹੇ, ਘੁਸਪੈਠੀਆਂ ਦਾ ਮਸਲਾ, ਉਹ ਘੁਸਪੈਠੀਆਂ ਦੀ ਸਪੋਰਟ ਥੋੜ੍ਹੀ ਕਰ ਰਹੇ ਆ। ਇਹ ਉਹੀ ਵਿਚਾਰਧਾਰਾ ਜਿਹੜੇ ਕਹਿੰਦੇ ਸੀ 1962 'ਚ ਜਿਹੜਾ ਹਮਲਾ ਕੀਤਾ ਉਹ ਹਿੰਦੁਸਤਾਨ ਨੇ ਕੀਤਾ, ਉਹ ਧਰਤੀ ਚਾਈਨਾ ਦੀ ਹੈ, ਹਿੰਦੁਸਤਾਨ ਜ਼ਬਰਦਸਤੀ ਹਥਿਆਰੇ, ਉਹ ਲੋਕ ਨੇ ਸਾਰੇ ਵਿਚਾਰਧਾਰਾ ਵਾਲੇ, ਇਹ ਉਹੀ ਕਰ ਰਹੇ ਨੇ ਕੰਮ। ਕੇ ਪੀ ਜੀ, ਇੱਕ ਮਿੰਟ ਮਾਂਗੜ ਸਾਹਿਬ, ਹਾਂ ਬੋਲੋ, ਇੱਕ ਮਿੰਟ ਆ ਰਿਹਾ ਪ੍ਰੋਫੈਸਰ। KP ਜੀ, ਮੈਂ ਗਰੇਵਾਲ ਸਾਹਿਬ ਨੂੰ ਪੁੱਛਣਾ ਚਾਹ ਰਿਹਾ ਹਾਂ ਕਿ ਕੀ ਜਿਹੜੇ ਸ਼੍ਰੀਲੰਕਾ ਦੇ ਵਿੱਚ ਹਿੰਦੂਜ਼ ਨੇ ਉਹਨਾਂ ਦੇ ਨਾਲ ਕੋਈ ਧੱਕਾ ਨਹੀਂ ਹੋ ਰਿਹਾ? ਉਹ ਕਿੱਥੇ ਜਾਣਗੇ? ਤੁਸੀਂ ਉਹ ਸ਼੍ਰੀਲੰਕਾ 'ਚ ਹਿੰਦੂਇਜ਼ਮ ਮਜੋਰਿਟੀ 'ਚ ਨਹੀਂ ਹੈਗਾ, ਮਾਇਨੋਰਿਟੀ 'ਚ 12% ਤੋਂ ਘੱਟ ਹੀ ਹੈ, ਠੀਕ ਹੈ। ਤਾਮਿਲ ਉੱਥੇ 4% ਹੈ, ਹੁਣ ਤਾਮਿਲਸ ਨਾਲ ਤਾਂ ਬਹੁਤ ਜ਼ਿਆਦਾ ਧੱਕਾ ਹੋ ਰਿਹਾ, ਉਹ ਕਿੱਥੇ ਜਾਣਗੇ? ਇਹ ਇਹਦਾ ਜਵਾਬ ਦਿਓ ਨਾ। ਇਹ ਤੁਸੀਂ ਮਨਾ, ਤੁਸੀਂ ਕੰਟਰੀਜ਼ ਹੀ ਕਿਹੜੀਆਂ ਤੁਸੀਂ ਮਨਾ ਕੀਤਾ? ਲੈ ਹੁਣ ਦੇਖੋ ਜੀ, ਇਹਨਾਂ ਨੂੰ ਪਤਾ ਹੀ ਨਹੀਂ ਇਹਨਾਂ ਨੇ ਕੀ, ਤੁਸੀਂ ਕਿਹਾ ਵੀ ਪਾਕਿਸਤਾਨ, ਅਫਗਾਨਿਸਤਾਨ ਅਤੇ ਬੰਗਲਾਦੇਸ਼, ਤੁਸੀਂ ਚੌਥਾ ਕੰਟਰੀ ਕੋਈ ਲਿਖਿਆ ਨਹੀਂ? ਬਸ ਦੇਖੋ, ਫਿਰ ਮਨਾ ਹੀ ਹੈ। ਤੁਸੀਂ ਕਿਹਾ ਵੀ ਜਿਹੜੇ ਰਿਲੀਜੀਅਸਲੀ ਜਿਹਨਾਂ ਨੂੰ ਸਤਾਇਆ ਜਾ ਰਿਹਾ ਉਹਨਾਂ ਨੂੰ ਲਈ ਜਾਵਾਂਗੇ, ਤੁਸੀਂ ਸ਼੍ਰੀਲੰਕਾ ਦੇ ਹਿੰਦੂਆਂ ਦੀ ਗੱਲ ਕਿੱਥੇ ਕੀਤੀ? ਤੁਸੀਂ ਉਹਨਾਂ ਦੇ ਸੋਚਣ ਦੀ ਗੱਲ ਕਿੱਥੋਂ ਕੀਤੀ ਹੈ? ਸ਼੍ਰੀਲੰਕਾ ਬਾਰੇ ਸੋਚੋ, ਜਿਹੜੀ ਸਾਰੀ ਦੀ ਸਾਰੀ, ਦੇਖੋ ਜਿਹੜੀ ਸਾਰੀ ਦੀ ਸਾਰੀ ਰਾਜਨੀਤੀ ਡੇ 1 ਤੋਂ ਜਿਹੜੀ ਚੱਲੀ ਹੈ ਇਸ ਸਾਰੇ ਤਿੰਨਾਂ ਕਾਨੂੰਨਾਂ ਦੇ ਮੁਤਾਬਕ, ਉਹ ਚੱਲੀ ਆ ਹਿੰਦੂ ਵਰਸਿਸ ਮੁਸਲਿਮ ਜਾਂ ਮੁਸਲਿਮ ਵਰਸਿਸ ਅਦਰਸ। ਇਹਨਾਂ ਨੇ ਸ਼ੀਏ ਧਰਮ ਲੈ ਲਏ, ਪਹਿਲਾਂ ਤਾਂ ਧਰਮਾਂ ਦਾ ਨਾਂ ਲੈਣ ਦੀ ਕੀ ਲੋੜ ਆ? ਕੀ ਜਿਹੜੇ ਦੂਜੀ ਗੱਲ ਜਿਹੜੇ ਬਾਰ ਬਾਰ ਘੁਸਪੈਠੀਏ ਕਹਿੰਦੇ, ਇਹਨਾਂ ਦਾ ਮਤਲਬ ਹੈ ਘੁਸਪੈਠੀਏ ਮੁਸਲਮਾਨ, ਕੀ ਘੁਸਪੈਠੀਏ ਦਾ ਕੋਈ ਧਰਮ ਹੁੰਦਾ? ਟੈਰਰਿਸਟ ਦਾ ਕੋਈ ਧਰਮ ਹੁੰਦਾ? ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਆ? ਤੁਸੀਂ ਇੱਕ ਧਰਮ ਨੂੰ ਬ੍ਰੈਂਡ ਕਰ ਰਹੇ ਆ, ਇਹ ਹੋਰ ਵੀ ਪਾਪ ਵਾਲੀ ਗੱਲ ਆ। ਤੁਸੀਂ ਉਹਨਾਂ ਨੂੰ ਇੱਕ ਕਿਸਮ ਦਾ ਟਾਰਗੇਟ ਕਰਕੇ ਪੋਲਰਾਈਜ਼ ਕਰਨਾ ਚਾਹੁੰਦੇ ਆ ਸਾਰੇ ਦੇਸ਼ ਨੂੰ, ਉਹਨਾਂ ਨੂੰ ਕਰਕੇ ਕਿ ਇਹ ਘੁਸਪੈਠੀਏ ਆ।
ਕੀ ਹਿੰਦੂ ਬੰਗਲਾਦੇਸ਼ ਦੇ ਭਾਰਤ ਵਿੱਚ ਨਹੀਂ ਆਏ, ਤੁਸੀਂ ਅਸਾਮ ਦੇ ਵਿੱਚ ਕੀ ਲੱਭਿਆ 19 ਲੱਖ ਦੇ ਵਿੱਚੋਂ? ਇਸ ਤਰ੍ਹਾਂ ਨਾ ਗੱਲਾਂ ਕਰੋ। ਕਿਹੜਾ ਘੁਸਪੈਠੀਆ ਕਦੋਂ ਕਿਸ ਤਰ੍ਹਾਂ ਆਊਗਾ? ਜੇ ਕੋਈ ਲੰਬੀ ਦਾੜੀ ਵਾਲਾ ਸਰਦਾਰ ਹੈਗਾ ਤਾਂ ਉਹ ਘੁਸਪੈਠੀਆ ਨਹੀਂ ਹੋ ਸਕਦਾ। ਤੁਸੀਂ ਕਿਵੇਂ ਕਿਸੇ ਨੂੰ ਬ੍ਰਾਂਡ ਕਰ ਸਕਦੇ? ਵਾਰ ਵਾਰ ਇੱਕੋ ਤੁਸੀਂ ਸ਼ੋਰ ਮਚਾਇਆ ਹੋਇਆ ਕਿ ਜਿਹੜੇ ਮੁਸਲਮਾਨ ਆ ਉਹ ਘੁਸਪੈਠੀ ਹੈ, ਬਾਕੀ ਕੋਈ ਘੁਸਪੈਠੀਆ ਨਹੀਂ ਹੈ। ਧਰਮ ਘੁਸਪੈਠੀ ਦਾ ਕੋਈ ਨਹੀਂ ਹੈ। ਕੋਈ ਵੀ ਕਿਸੇ ਕਿਸਮ ਦੀ ਕਰਨ ਲਈ ਜਿਹਨੇ ਇੱਥੇ ਤੋੜ ਫੋੜ ਕਰਨੀ ਹੈ, ਜਿਹੜੀ ਤੁਸੀਂ ਗੱਲ ਕਰ ਰਹੇ ਹੋ ਉਹ ਸਾਡਾ ਦੇਸ਼ ਵੀ ਹੈ, ਉਹ ਤੁਹਾਡਾ ਦੇਸ਼ ਵੀ ਹੈ। ਤੁਸੀਂ ਇੱਕ ਅਲੱਗ ਅਲੱਗ ਬਰਾਦਰੀਆਂ ਨੂੰ, ਕਮਿਊਨਿਟੀ ਨੂੰ ਕਿਵੇਂ ਲਾ ਕਰਦੇ? ਕੁਛ ਗੱਲਾਂ ਮੈਂ ਨਿੱਕੀਆਂ ਨਿੱਕੀਆਂ ਹੋਰ ਗੱਲ ਕਰਨੀਆਂ ਚਾਹੁੰਦਾ। ਪ੍ਰਧਾਨ ਮੰਤਰੀ ਭਾਸ਼ਣ ਦਿੰਦੇ ਆ ਕੇ ਪਾਰਲੀਮੈਂਟ 'ਤੇ ਹਮਲਾ, ਕਿਆ ਤੁਸੀਂ ਪਾਰਲੀਮੈਂਟ 'ਤੇ ਹਮਲਾ ਹੋ ਗਿਆ? ਤੁਹਾਨੂੰ ਸਹੁੰ ਚੁਕਾਈ ਆ ਕਾਂਸਟੀਟਿਊਸ਼ਨ ਦੀ, ਪ੍ਰਾਈਮ ਮਿਨਿਸਟਰ ਨੂੰ ਵੀ, ਪ੍ਰੈਜੀਡੈਂਟ ਨੂੰ ਵੀ, ਸਾਰੇ ਐਮਪੀਆਂ ਨੂੰ, ਅਤੇ ਉਸੇ ਕਾਂਸਟੀਟਿਊਸ਼ਨ ਦੀ ਸਹੁੰ ਚੁੱਕੀ ਆ ਚੀਫ ਮਿਨਿਸਟਰਾਂ ਨੇ, ਐਮਐਲਏ ਨੇ। ਤੁਸੀਂ ਜੇ ਆਪਣੀ ਪਿੱਠ ਦਿਖਾ ਜੋਗੇ ਉੱਥੇ ਬੈਠ ਕੇ, ਮੈਜੋਰਿਟੀ ਜਿਹੜੀ ਬਰੂਟ ਮੈਜੋਰਿਟੀ ਆ, ਔਰ ਬਾਕੀਆਂ ਨੂੰ ਤੁਸੀਂ ਪਤਾ ਨਹੀਂ ਕਿਵੇਂ ਰਾਜ ਸਭਾ ਦੇ ਵਿੱਚ ਨਾਲ ਜੋੜ ਕੇ ਪਾਸ ਕਰਵਾ ਲਿਆ, ਅਤੇ ਕੀ ਸੂਬੇ ਵੀ ਜਿਹੜੇ ਐਮਐਲਏ ਆ, ਚੀਫ ਮਿਨਿਸਟਰ ਆ, ਉਹ ਵੀ ਧੋਖਾ ਦੇ ਦੇਣ ਚੀਫ ਆਪਣੇ ਕਾਂਸਟੀਟਿਊਸ਼ਨ ਨੂੰ? ਜਿਨ੍ਹਾਂ ਨੇ ਕਾਂਸਟੀਟਿਊਸ਼ਨ ਦੀ ਸਹੁੰ ਖਾ ਕੇ ਅਹੁਦੇ ਲਏ ਆ, ਉਹ ਕਾਂਸਟੀਟਿਊਸ਼ਨ ਨੂੰ ਲਾਏ ਲਿਆ, ਨਾ ਕਿ ਮੋਦੀ ਜੀ ਨੂੰ ਅਤੇ ਤੁਹਾਡੀ ਮੈਜੋਰਟੀ ਨੂੰ, ਜਿਹੜੀ 245, 246 ਅਤੇ 256 ਦੀ ਵਾਰ ਵਾਰ ਰਵੀਸ਼ੰਕਰ ਪ੍ਰਸ਼ਾਦ ਜੀ ਕਾਨੂੰਨ ਸਾਨੂੰ ਪੜ੍ਹਾਉਂਦੇ ਆ, ਉਹ ਆਪ ਕਾਨੂੰਨ ਪੜ੍ਹ ਲੈਣ ਪਹਿਲਾਂ ਕਿ ਕਾਂਸਟੀਟਿਊਸ਼ਨ ਕੀ ਹੁੰਦਾ ਆ। ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਇਹੀ ਜਵਾਬ ਦਿੱਤਾ। ਨਹੀਂ ਨਹੀਂ ਬਿਲਕੁਲ ਉਦੋਂ ਵੀ ਅਗਲੀ ਗੱਲ ਮੈਂ ਗੱਲ ਡਾਕਟਰ ਪਿਆਰੇਲਾਲ ਜੀ ਵੀ ਕਰਨ ਦੀ ਕਹਿਣ ਦੀ ਆ, ਕਾਂਸਟੀਟਿਊਸ਼ਨ ਤੋਂ ਵੀ ਉੱਪਰ ਇੱਕ ਚੀਜ਼ ਹੈਗੀ ਹੈ, ਉਹ ਹੈ ਲੋਕ, ਵੀ ਦੀ ਰਿਪਬਲਿਕ ਆਫ ਇੰਡੀਆ, ਵੀ ਦੀ ਪੀਪਲ ਆਫ ਇੰਡੀਆ, ਜਿਨ੍ਹਾਂ ਨੇ ਇਹ ਕਾਂਸਟੀਟਿਊਸ਼ਨ ਆਪਣੇ ਆਪ ਨੂੰ ਦਿੱਤਾ। ਜੇ ਤੁਸੀਂ ਉਹਦੇ 'ਤੇ ਹਮਲਾ ਕਰੋਗੇ ਉਹ ਸੜਕਾਂ 'ਤੇ ਆਉਣਗੇ, ਤੁਹਾਡੀ ਬਰੂਟ ਮੈਜੋਰਟੀ ਭਾਵੇਂ ਉੱਥੇ ਤੁਹਾਡੇ 400 ਹੋਣ, 500 ਹੋਣ, ਉਹ ਨਹੀਂ ਮੰਨਣਗੇ, ਨਹੀਂ ਮੰਨਣਾ ਚਾਹੀਦਾ। ਇਸ ਕਾਂਸਟੀਟਿਊਸ਼ਨ ਨੂੰ ਬਚਾਉਣਾ ਹਰ ਸਿਟੀਜ਼ਨ ਦਾ, ਹੱਕ ਆ। ਔਰ ਜਿਹੜੀ ਗੱਲ ਪ੍ਰਧਾਨ ਮੰਤਰੀ ਜੀ ਪਾਕਿਸਤਾਨ ਪਿੱਛੇ ਲਾਉਣਾ ਚਾਹੁੰਦੇ ਆ, ਕਹਿੰਦੇ ਜੀ ਇਹ ਪ੍ਰਧਾਨ ਮੰਤਰੀ ਦਾ ਕੰਮ ਆ ਕਿ ਤੁਸੀਂ ਪਾਕਿਸਤਾਨ ਨਾਲ ਸਾਡਾ ਵੈਰ ਪਵਾਓ ਤਾਂ ਕਿ ਪੰਜਾਬ ਕਦੀ ਉੱਠ ਹੀ ਨਾ ਸਕੇ। ਹੈ ਇੱਕ ਸਾਨੂੰ ਗੰਢੇ ਜਿਹੜੇ ਉਹ ਆਇਆ ਜਾ ਕੇ ਤੇ ਬਾਂਬੇ ਦੇ ਰਾਹੀਂ ਸਾਡੇ ਕੋਲ ਆਏ ਆ, ਤੇ ਚੁੱਪ ਕਰਕੇ ਇੱਥੇ ਆ ਗਏ ਸੀ। ਗਰਵਲ ਸਾਹਿਬ, ਇੱਕ ਮਮਤਾ ਬੈਨਰਜੀ ਦਾ ਬਿਆਨ ਆਉਂਦਾ, ਮਮਤਾ ਬੈਨਰਜੀ ਇਹ ਕਹਿੰਦੇ ਆ ਕਿ ਤੁਸੀਂ ਭਾਰਤ ਦੇ ਪ੍ਰਧਾਨ ਮੰਤਰੀ ਹੋ ਜਾਂ ਪਾਕਿਸਤਾਨ ਦੇ, ਤੁਸੀਂ ਪਾਕਿਸਤਾਨ ਨੂੰ ਕਿਉਂ ਪ੍ਰੋਪੇਗੇਟ ਕੀਤੇ ਜਾ ਰਹੇ ਹੋ ਵਾਰ-ਵਾਰ, ਕਿਉਂ ਕਰ ਰਹੇ ਹੋ? ਦੇਖੋ, ਇੱਕ ਤਾਂ ਮੈਂ ਇਹ ਕਹਿੰਦਾ ਕਿ ਮਮਤਾ ਬੈਨਰਜੀ ਔਰ ਉਹੀ ਜਿਹੀ ਵਿਚਾਰਧਾਰਾ ਦੇ ਲੋਕਾਂ ਨੂੰ ਪਰਮਾਤਮਾ ਸਦਬੁੱਧੀ ਦੇਵੇ, ਇਹ ਦੇਸ਼ ਦਾ ਬਹੁਤ ਬੜਾ ਨੁਕਸਾਨ। ਉਹਨਾਂ ਨੂੰ ਵੀ ਜਨਮਤ ਮਿਲਿਆ ਹੈ, ਜੇ ਤੁਸੀਂ ਜਨਮਤ ਦਾ ਜ਼ਿਕਰ ਕਰਦੇ ਹੋ ਤੇ ਉਹਨਾਂ ਨੂੰ ਵੀ ਜਨਮਤ ਮਿਲਿਆ, ਅੱਗੇ ਪਤਾ ਲੱਗ ਜਾਣਾ ਜਨਮਤ ਦਾ ਜਾ ਰਹੇ ਨਹੀਂ ਤੇ ਫਿਰ ਅੱਗੇ ਤਾਂ ਤੁਹਾਨੂੰ ਵੀ ਪਤਾ ਲੱਗ ਜੂਗਾ। ਹਾਂ ਬਿਲਕੁਲ ਲੱਗ ਜਾਏਗਾ, ਇਹ ਤਾਂ ਕਹਾਣੀ ਕੋਈ ਨਹੀਂ ਹੈਗੀ, ਲੱਗ ਹੀ ਗਿਆ, ਲੱਗ ਹੀ ਗਿਆ, ਦੋ ਤਿੰਨ ਸਟੇਟਾਂ 'ਚ ਕੁਛ ਨਹੀਂ ਲੱਗਿਆ, ਇਹ ਲੱਗਣਾ ਸ਼ੁਰੂ ਹੋ ਗਿਆ। ਚਲੋ ਤੁਸੀਂ ਉਮੀਦ 'ਚ ਰਹੋ, ਬਹੁਤ ਅੱਛਾ ਮੁੰਗੇਰੀ ਲਾਲ ਦੇ ਹਸੀਨ ਸਭ, ਪਰ ਮੈਂ ਜਿਹੜੀਆਂ ਗੱਲਾਂ ਇਹ ਕਰਦੇ, ਅਸੀਂ ਵੀ ਉੱਠੇ ਹੋਏ ਆ ਇਸ ਤਰ੍ਹਾਂ। ਪਹਿਲੀ ਗੱਲ ਤਾਂ ਇਹਨਾਂ ਨੂੰ ਕੰਸਟੀਟਿਊਸ਼ਨ ਦੀ ਰਿਸਪੈਕਟ ਕਰਨੀ ਚਾਹੀਦੀ। ਜਿਹੜੀ ਇਹ ਸਰਕਾਰਾਂ ਦੇ ਖਿਲਾਫ ਬਗਾਵਤ ਦੀ ਗੱਲ ਕਰਦੇ ਆ, ਮਨਜੀਤ ਸਿੰਘ ਦੀ ਆਪਣੀ ਵਿਚਾਰਧਾਰਾ ਨੂੰ ਲੈ ਕੇ, ਉਹਦਾ ਥੋੜਾ ਸੰਯਮ ਸਾਨੂੰ ਰੱਖਣਾ ਚਾਹੀਦਾ। ਹਿੰਦੂਆਂ ਔਰ ਸਿੱਖਾਂ ਦੇ ਖਿਲਾਫ ਜ਼ਹਿਰ ਇਹੀ ਕੰਮ ਕਰਦੇ ਹਨ। ਹਿੰਦੁਸਤਾਨ ਦੇ ਵਿੱਚ ਨਾਗਰਿਕਤਾ ਕਿਵੇਂ ਦੇਣੀ ਆ, ਬੀਜੇਪੀ ਨੇ ਨਹੀਂ ਡਿਸਾਈਡ ਕਰੀ, ਹਿੰਦੁਸਤਾਨ ਦੀ ਕਾਂਸਟੀਟਿਊਂਟ ਅਸੈਂਬਲੀ ਨੇ ਡਿਸਾਈਡ ਕਰੀ ਆ, ਜਿੱਥੇ ਇਹਨਾਂ ਦੇ ਸ਼ਿਆਮਾ ਪ੍ਰਸਾਦ ਮੁਖਰਜੀ ਵੀ ਸੀਗੇ, ਜਿੱਥੇ ਕਾਂਸਟੀਟਿਊਂਟ ਅਸੈਂਬਲੀ ਜਿਹਨਾਂ ਦੇ ਮੈਂਬਰ ਸੀਗੇ, ਉੱਥੇ ਡਿਸਾਈਡ ਹੋਇਆ 5 ਤੋਂ 11 ਧਾਰਾ ਪੜ੍ਹ ਲਓ ਜਾ ਕੇ, 245.45 5 ਤੇ 11 ਦੇ ਅੰਡਰ ਹੈ, ਉਹਦੇ ਉੱਪਰ ਨਹੀਂ ਹੈ। 5 ਤੋਂ 11 ਧਾਰਾ ਇਹ ਕਹਿੰਦੀ ਹੈ ਕਿ ਅਸੀਂ ਹਿੰਦੁਸਤਾਨ 'ਚ ਜੇ ਕਿਸੇ ਨੂੰ ਨਾਗਰਿਕਤਾ ਦੇਣੀ ਹੈ ਤਾਂ ਕਿਵੇਂ ਦੇਣੀ ਹੈ, ਜੇ ਕਿਸੇ ਦੀ ਖੋਣੀ ਹੈ ਤਾਂ ਕਿਵੇਂ ਖੋਣੀ ਹੈ, ਜੇ ਕਿਸੇ ਨੂੰ ਨਾਗਰਿਕ ਮੰਨਣਾ ਤਾਂ ਕਿਵੇਂ ਮੰਨਣਾ ਹੈ। ਉਹਦੇ ਵਿੱਚ ਆਧਾਰ ਧਰਮ ਨਹੀਂ ਹੈ, ਧਰਮ ਦੇ ਆਧਾਰ 'ਤੇ ਅਸੀਂ ਨਾ ਨਾਗਰਿਕਤਾ ਦੇਣੀ ਹੈ, ਨਾ ਅਸੀਂ ਨਾਗਰਿਕਤਾ ਕਿਸੇ ਦੀ ਖੋਣੀ ਹੈ। ਹੁਣ ਜੇ ਅਸੀਂ ਨਾਗਰਿਕਤਾ ਕਾਨੂੰਨ ਇਹ ਬਣਾ ਦਿੰਦੇ ਹਾਂ ਕਿ ਅਸੀਂ ਧਰਮ ਦੇ ਆਧਾਰ 'ਤੇ ਕੁਛ ਨੂੰ ਨਾਗਰਿਕਤਾ ਦੇਵਾਂਗੇ, ਕੁਛ ਨੂੰ ਨਹੀਂ ਦੇਵਾਂਗੇ, ਤਾਂ 5 ਤੋਂ 11 ਧਾਰਾ ਦੀ ਵਾਇਲੇਸ਼ਨ ਹੈ ਸੰਵਿਧਾਨ ਦੀ। ਜਿਹੜਾ 245 ਦੀ ਗੱਲ ਕਰਦੇ ਹੋ, ਜਿਹੜੇ ਪਾਰਲੀਮੈਂਟ ਨੂੰ ਅਧਿਕਾਰ ਨੇ ਕਾਨੂੰਨ ਬਣਾਉਂਦੇ, ਉਹਨਾਂ ਨੂੰ ਸੁਪਰੀਮ ਕੋਰਟ ਨੇ ਜੱਜ ਕਰਿਆ ਇਹ ਕੇਸ਼ਵ ਆਨੰਦ ਭਾਰਤੀ ਕੇਸ 'ਚ ਕਿ ਤੁਸੀਂ ਸੰਵਿਧਾਨ ਦੀ ਮੂੜ ਭਾਵਨਾ ਨੂੰ ਨਹੀਂ ਤੋੜ ਸਕਦੀ ਪਾਰਲੀਮੈਂਟ।
ये 303 सीटा ने, मैं कहना 500 सीटा हो जोड़ा बंदा यह कहना कि जिन्होंने संविधान की मूल धारा तोड़ी है ये ठीक है, ये तो अज इतने फैजाने से भी कल केस दर्ज करता, कल मेरे से दर्ज करेंगे भी ये घरे जी आ कुरान भी पै रामायण भी पई है ही गलत बोलोगे तो होएगा ही जे तुसी भी गलत बोलोगे तो तुहाडे ते भी केस थ्रेट दे रहे ने लोग हर वक्त कानून दे मुताबिक अगर गलत बोलणगे तो और दूसरी गल मैं एक चीज होर कानून दे मुताबिक नहीं गलत सही की है वो भी दस दो ना क्योंकि फिर सानू भी देखना पौना असीं की बोलना यह दसण दे लई अदालतां हैगियां ने हुण तक सुप्रीम कोर्ट ने रोक लगा देनी सी जे संविधान के मुताबिक सरकार ने काम ना किया हों कानून ना बनाया हों सुप्रीम कोर्ट ने रोक लगानी सी गर्ग साहब के कहने नाल नहीं लगनी सुप्रीम कोर्ट जाते अप्रोच करते मैं एक गल कहना जिमें मैनू ये गल स्पष्ट दिखती है भी मुल्क इधर जा रहा है वो ए ग्रेवाल साहब की गल चो जो एक सब तो सोबर बंदा बीजेपी के जो वो ये थ्रैट इतने दो बंद बैठे दे सकता भी हूँ इन्हों के संविधान के उल्ट ने क्योंकि इन्हों की पार्टी तो चलती हुई है ये तो यह बड़ा स्पष्ट हो रहा है भी मुल्क जोड़े इन्हें ब्रूट बंदे ने जिन्होंने कोई परवाह ही नहीं किसी गल की इन्हों बड़ी इज्जत मान ना गल करते हैं जे इन की सोच यह है तो यह मुल्क बड़े संकट जाने तैयार है ये ठीक है शहीदियाँ होंदिया ने यह तो इतने 6-9 साल नीह चिंता से फिर की हट गई थी लोग बोलो ब्रेक लेके आ रहा सवाल यह है कि जे टकराव वध रहा है तो इस टकराव का हल की है जे टकराव वधदा पिया तो फिर देश की सियासत को किहड़े राह लैके जाएगा जिहड़ा टकराव पहला शुरू होया हिंसा दे रूप में उस हिंसा से तो कितने ना कितने निकेल कस लिया गया है क्योंकि उन्दे विच लोकां ने खुद आपदियां नूं रल के आपदे साथियों नूं यह दस्या है कि हिंसा कोई होर फैला रहा तो हिंसा वाली साजिश तो सानू बचना चाहिए है क्योंकि विरोध के तरीके है जिहड़े बड़े संविधान ने सानू दित्ते है तो वह विरोध तुसी जिता सकते हो पर जे उस विरोध की आवाज़ है जिहड़ी सत्ता के कन्नां तक नहीं पहुँचती पई तो फिर यह सवाल पूछना पै रहा है कि हम देखेंगे पर असीं इह ते देश की देख रहे इस करके पूछ रहे हैं ब्रेक तो वापस आके फिर पूछूंगा जरूर सवाल एक पूछ रहे थे ये वाधा विरोध देश की सियासत को किहड़े राह पा रहा है डॉक्टर गर्ग खरा ने कहा मिस्टर मांगट कि टकराव के राह असी पै रहे हैं कि ये कहें भी सानू दिखता पै है कि देश किहड़े राह पै रहा है जे टकराव वाले राह पै रहा तो यह चिंताजनक है नो डाउट के पी जी मैं ना थोड़ा जहा बीजेपी के बुलारे साढ़े बड़े आदर समान बड़े बजुर्गों की थान लगते हैं अपने गरेवाल साहब मैं इन्हों का भुलेखा दूर करना चाहना सिर्फ 37.36% लोगों ने तुहानू वोट दिती है 37.36 ज़्यादा 56 मैं आई कर दूँ मैं वहाँ कर दूँ बड़ा उड्डीदा नहीं होंगे सिर्फ 37% तो जिहड़ा तुसी कहने हो बागी तुर बागी सुर ने ये बागी सुर नहीं है वो सुर ने जिन्ह ने तुहानू वोट नहीं पाई जिन्हों पता सी भी तुसी साडे मुल्क का की हाल करना है और ये उही लोग ने जिहड़े रिमेनिंग 60% के करीब त और इस तो अलावा तुहाडे NDA पार्टनरस भी इस दे हक दे विच नहीं हैगे ठीक है इस करके बड़ा हवा च नहीं उड्डीदा हुंदा सारयां दे दिन आउंदे हुंदे आ ठीक है देश दे माड़े दिन आ गए तुहाडी सरकार आउण नाल पर मैं तुहानू एक कहना चाहुंदा है कि 37% नाल बड़ा कोई इन्नी उड्डण दी लोड़ नहीं हमेशा आपदी ग्राउंड ते रहिदा हुंदा और असी चुण के भेजिया उत्थे लोकां ने और कॉन्स्टिट्यूशन कहिंदा है वी द पीपल ऑफ इंडिया जिदा प्रोफेसर साहब ने कहा ते तुसी जे असी सानू तुहाडा कोई कानून नहीं चंगा लग्या सानू साडा संविधान अधिकार दिंदा असी आपदी आवाज चक्कीए तुहानू उत्थे बिठाया के इस करके इसे करके ना भी तुसी साडे बैटरमेंट लई कानून बनाओ ठीक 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 है ठीक है तुसी होर ही गल्लां करदे हो प्रसम जी से बीजेपी को केंद्र सरकार कोई लीडर वो तो है नहीं गए निकम्मे लीडर है जिन्होंने पता नहीं है जिन्होंने समझ नहीं हैगी उन्होंने भी समझ है की है जी सफाई वार वार दे रहे हैं पब्लिक के आके रैलिया के जाके मीडिया के आके उन्होंने सफाइया में कोई दम नहीं है नहीं 3 करोड़ ने जी देनी है हूँ सीधी गल कहो कानूनमंत्री भी कह रहे हैं प्रधानमंत्री साहब कह रहे हैं गृहमंत्री दस रहे हैं उन्होंने किसी दलील का नहीं पता मैं दो गल्लां ते बोलूंगा एक तो वाला एक मैं अपनी गल करूंगा ताडे वाली गल यह है कि यह नहीं है कि उन्होंने पता नहीं है जिथों तक बीजेपी दे विच अमित शाह ते साडे नरेंद्र मोदी जी की जोड़ी हैगी उन्होंने गुजरात तो बड़े चंगे तरीके सीख लिया
कि किवें पोलराइज करके तुसी परमानेंटली पावर च बैठ जाने हो, मुड़ के कित्थे गई कांग्रेस, उतों कांग्रेस खदेड़ के रखती। ये वो फार्मूला जिहड़ा गुजरात मॉडल बार बार कहिंदे सी, वह यूपी दे विच वड्डे पद्धर ते एक्सपैरिमेंट करके उत्थों उस नूं सारी जगह नशर करके देश नूं करना चाहुंदे। पोलराइज वाली स्थिति हमेशा उदों आउंदी है जदों कोई वड्डे इलैक्शन नेड़े होण। हुण पंज सूबियां दे चोणां होणियां, पर सवाल यह हैगा जिहड़ी पोलराइजेशन तुसीं गल कर रहे हो, सवाल यह हैगा जिहड़ा पब्लिक दे विच यह हैगा कि जिहड़ा इंडिया दे विच आर्थिक संकट हैगा जां रोजगार दे मुद्दे है कि आ जां कश्मीर दा इशू हैगा जां होर वड्डे मुद्दे है कि आ, उहनां दी कोई गल ना होवे इस लई इशू चलदा रहना चाहीदा। नहीं, मैं उत्थे ही आउण लगा सीगा। देखो तुसीं इस चीज़ नूं आइसोलेटेड ढंग नाल ना देखो, जिद्दण दी हुण गवर्नमेंट आई है इन्होंने की कुछ किया वड्डे काम, कहिंदे जिहड़े कांग्रेस ने अजे तक पए सीगे डरदे सीगे, ओह कमाल करती मोदी जी ने मारिया, ओह चक के मारिया कश्मीर नूं, हुण असीं POK भी लवांगे, उत्थे जाके हमला करके पाकिस्तान आकूपाइड कश्मीर ते भी कब्जा कर लाँगे, कश्मीर नूं करता ना सब कुछ मजे चखाते ना, तीन तलाक का तुसीं क्रिमिनलाइज उस एक्ट नूं करता ना, आपां उन्हां नूं हुण उन्हां दे हसबैंड नूं चक के जेल च सुट्टिया करांगे भावें न्याणे उन्हां दे बाद विच रुल जाण। तीन तलाक गलत है, वो ठीक है जो भी होया, पर उदा तुसी किस तरीके ना पास किया, एक आपस में परिवार को तोड़न का और क्रिमिनलाइज करन का किया, फिर इस तरह बाबरी मस्जिद आ गया, वो तो बिल्कुल सोने के सुहागा उस किस्म का, राम मंदिर का ऐन किया जा रहा कि असी 4 महीनों के अंदर अंदर 7वें समान छूंदा उत्थे राम मंदिर बना, तो क्या फिर राम ओडा ज़्यादा देश के विच आजू जिड्डा उच्चा मंदिर बना दोगे, वो तो करतूतां चाहिए। जिहड़ी मैं गल दूजी आप करनी सी वो मैं लगा करन, ये बार बार देशभगती का अपने आप नूं आप ही सर्टिफिकेट देई जांदे आ, किहड़ी देशभगती, सारे देश नूं रोल के रख दिता इन्हां ने, जिहड़ी नोटबंदी की आ वो इहो जिहा पाप किया, उहदा पाप इन्हां सारिआं नूं लगूगा। क्यों किया? क्योंकि देखो सीगा कि कुछ बंदियां नूं फायदा पहुँचाउणा सीगा, उन्हां जिहड़े वड्डे कारपोरेट सी सारिआं दे सारे टोटल पैसे ब्लैक मनी वाइट कर दिता, ਉਹਦੇ ਜੋ ਪਾਰਟੀ ਦੇ ਫੰਡ ਵੀ ਗਏ ਹੋਣਗੇ ਮੈਨੂੰ ਨਹੀਂ ਪਤਾ, ਇਹ ਇਨਕੁਆਇਰੀਆਂ ਹੋਣੀਆਂ ਚਾਹੀਦੀਆਂ ਆ। ਔਰ ਪ੍ਰੈਸ ਮੀਟ ਸੇ ਜਿਹੜੀਆਂ ਗੱਲਾਂ ਤੁਸੀਂ ਕਹਿ ਰਹੇ ਹੋ ਇਹਦਾ ਕੋਈ ਤੱਥ ਤਾਂ ਸਾਨੂੰ ਪੇਸ਼ ਕਰਨੇ ਪੈਣਗੇ ਨਾ, ਤੱਥ ਰੱਖਣੇ ਪੈਣਗੇ ਨਾ। ਦੇਖੋ ਕਿਸੇ ਦਾ ਕੋਈ ਪੈਸਾ ਰੁਲਿਆ ਨਹੀਂ, ਮੈਨੂੰ ਇਹ ਤੱਥ ਇਹ ਆ, ਮੇਰੇ ਕੋਲ ਸਭ ਤੋਂ ਸਭ ਇਹਨਾਂ ਦੀ ਉਮੀਦ ਸੀ ਜਿਹੜਾ ਸਾਨੂੰ ਵੀ ਕਹਿ ਰਹੇ ਸੀ ਬਲੈਕ ਮਨੀ ਪੈਰਲਲ ਬਲੈਕ ਮਨੀ, 20 ਲੱਖ ਦੇ ਕਰੀਬ ਨੋਟ, 20 ਲੱਖ ਕਰੋੜ ਰੁਪਏ ਦੇ ਨੋਟ ਸੀਗੇ ਜਿਨ੍ਹਾਂ 'ਚੋਂ ਰਿਜ਼ਰਵ ਬੈਂਕ 'ਚ ਜਿਹੜੇ ਗਏ ਉਹਨਾਂ 'ਚੋਂ ਸਿਰਫ 16,000 ਰੁਪਈਆ ਜਿਹੜਾ ਨਹੀਂ ਗਿਆ, 16,000 ਕਰੋੜ, ਬਾਕੀ ਸਾਰੇ ਦੇ ਸਾਰੇ ਜਿਹੜੇ ਵਾਪਸ ਆ ਗਏ। ਕਿਸ ਤਰ੍ਹਾਂ, ਇੱਕ ਮਿੰਟ, ਕਿੱਥੋਂ ਆ ਗਏ ਫਿਰ ਉਹ, ਕਿੱਥੇ ਗਈ ਉਹ ਸਾਰੀ ਬਲੈਕ ਮਨੀ? ਉਹ ਤਾਂ ਪੈਰਲਲ ਬਲੈਕ ਇਕਾਨਮੀ ਸੀਗੀ ਨਾ। ਇਸ ਕਰਕੇ ਤੱਥ ਜਿਹੜੇ RBI ਦੇ ਆ ਉਹ ਮੁੜ ਕੇ ਹੁਣ ਇਹ ਗੱਲ ਨਹੀਂ ਕਰਨਗੇ, ਜੋ ਤਬਾਹੀ ਮਚਾਉਣੀ ਸੀ ਮਚਾਤੀ, GST ਨੇ ਜੋ ਤਬਾਹੀ ਬਿਨਾਂ ਐਕਸਪੈਰੀਮੈਂਟ ਕੀਤਿਆਂ ਦੇਸ਼ ਦੇ ਵਿੱਚ ਲਾਗੂ ਕੀਤੀ, ਜਿਹੜੀ ਮਚਾਉਣੀ ਸੀ ਮਚਾਤੀ, ਆਹ ਹੁਣ ਤੀਜੀ ਤਬਾਹੀ ਮਚਾਉਣ ਚੱਲੇ ਹੋਇਆ। ਇਹ ਆਪਣੇ ਆਪ ਨੂੰ ਦੇਸ਼ ਭਗਤ ਆਪ ਹੀ ਆਪਣੇ ਆਪ ਨੂੰ ਕਹੀ ਜਾਂਦੇ ਆ, ਲੋਕ ਨਹੀਂ ਇਹਨਾਂ ਨੂੰ ਦੇਸ਼ ਭਗਤ ਕਹਿੰਦੇ। ਇੱਕ ਕੈਪਟਨ ਅਮਰਿੰਦਰ ਸਿੰਘ ਜਿਹੜੀ ਗੱਲ ਕਹਿ ਰਹੇ ਕਿ CA ਦੀ ਵਰਤੋਂ ਕਰਕੇ ਕੁਝ ਘੁਸਪੈਠੀ ਆ ਜਿਹੜੇ ਪੰਜਾਬ ਵਿੱਚ ਦਾਖਲ ਹੋ ਸਕਦੇ ਆ, ਇਸ ਗੱਲ ਵਿੱਚ ਵਜਨ ਹੈ ਕੈਪਟਨ ਅਮਰਿੰਦਰ ਸਿੰਘ ਦੇ? ਦੇਖੋ ਜਿੱਥੋਂ ਤੱਕ ਸਵਾਲ ਹੈ ਨਾ ਕੈਪਟਨ ਅਮਰਿੰਦਰ ਸਿੰਘ ਦਾ, ਉਹ ਵੀ ਇੱਕ ਪੋਲੀਟੀਕਲ ਭਾਸ਼ਣ ਦਿੰਦੇ ਨੇ। ਉਹਨਾਂ ਨੇ ਜਦੋਂ ਇੱਕ ਔਰਤ ਨੂੰ ਅੱਗੇ ਬੰਨ੍ਹ ਕੇ ਜੀਪ ਉਹਦੇ 'ਚ ਬੜੀ ਸਪੋਰਟ ਕਰਦੇ ਸੀ, 370 'ਤੇ ਉਹਨੇ ਬੜੀ ਸਪੋਰਟ ਕਰੀ, ਅਸੀਂ ਉੱਥੇ ਜਾ ਰਹੇ ਸੀਗੇ, ਉਹ ਸਾਨੂੰ ਉਧਮਪੁਰ ਹੈੱਡਵਰਕ 'ਤੇ ਰੋਕ ਲਿਆ, ਕੇਂਦਰ ਸਰਕਾਰ ਨੇ ਤਾਂ ਨਹੀਂ ਸਾਨੂੰ ਰੋਕਿਆ, ਉਹਨਾਂ ਦਾ ਕੋਈ ਬੰਨ੍ਹ ਆਏ, ਇਹਨਾਂ ਦੀ ਪੁਲਿਸ ਖੜੀ ਸੀ ਉੱਥੇ HSP, ਔਰ ਸਾਨੂੰ ਲਿਖ ਕੇ ਵੀ ਨਹੀਂ ਦਿੱਤਾ। ਇਹ ਕਾਂਗਰਸੀ ਇਹ ਜੇ ਕਹਿਣ ਵੀ ਅਸੀਂ ਬੜੀ ਡੈਮੋਕ੍ਰੈਟਿਕ ਕਰਦੇ ਹਾਂ, ਇਹ ਗਲਤ ਕਹਿੰਦੇ ਨੇ। ਐਮਰਜੈਂਸੀ ਇਹਨਾਂ ਨੇ ਲਾਈ ਸੀ। ਜਦ ਤੁਸੀਂ ਕਿਸੇ ਨਾਗਰਿਕ ਨੂੰ ਅੱਗੇ ਜਾਣ ਤੋਂ ਰੋਕ ਲਿਓ ਜਿੱਥੇ ਬੱਸਾਂ ਆਮ ਜਾ ਰਹੀਆਂ ਨੇ, ਅਤੇ ਤੁਸੀਂ ਉਹਨੂੰ ਲਿਖ ਕੇ ਵੀ ਨਹੀਂ ਦਿੰਦੇ ਵੀ ਅਸੀਂ ਤੈਨੂੰ ਰੋਕ ਰਹੇ, ਅਸੀਂ ਨਹੀਂ ਜਾਣ ਦੇਣਾ, ਇਦੋਂ ਵੱਡਾ ਕੋਈ ਤਾਨਾਸ਼ਾਹੀ ਹੋ ਸਕਦੀ ਹੈ? ਮੈਂ ਇਹ ਕਹਿਣਾ ਚਾਹ ਰਿਹਾ ਵੀ ਨਾ ਕੈਪਟਨ ਇੱਥੇ ਪੰਜਾਬ ਦਾ, ਜੋ ਦੇਸ਼ ਦੀ ਇਕਾਨਮੀ ਦਾ ਹਾਲ ਹੈ ਉੱਥੇ ਮੋਦੀ ਸਾਹਿਬ ਧਿਆਨ ਨਹੀਂ ਦੇ ਰਹੇ, ਇੱਥੇ ਕੈਪਟਨ ਸਾਹਿਬ ਦਾ ਵੀ ਹਾਲ ਆਪਾਂ ਨੂੰ ਪਤਾ ਹੀ ਹੈ। ਇੱਕ ਵੀ ਚੀਜ਼ ਦੱਸ ਦੇਣ ਵੀ ਇੱਥੇ ਕੋਈ ਬੇਰੁਜ਼ਗਾਰੀ ਦੂਰ ਕਰੀ ਹੋਵੇ, ਕਿਸੇ ਦੇ ਕੋਈ ਕਾਰਡ ਬਣੇ ਹੋਣ, ਇੱਥੇ ਸੁਈਸਾਈਡ ਘਟੇ ਹੋਣ, ਇੱਥੇ ਨਸ਼ੇ ਘਟੇ ਹੋਣ, ਦੱਸ ਦੇਣ ਨਾ। ਸੋ ਇਹ ਕੀ ਕਰਦੇ ਨੇ, ਇਹ ਪੋਲੀਟੀਕਲ ਪਾਰਟੀਆਂ ਜਦ ਪਾਵਰ 'ਚ ਹੁੰਦੀਆਂ ਨੇ ਨਾ, ਉਹਦੇ ਦੂਜੇ ਨੂੰ ਬਿਲਕੁਲ ਦੁੱਖੀ ਸਮਝਦੀਆਂ ਨੇ, ਉਹਦੇ ਉੱਤੇ ਇਹ ਲਾਂਛਨ ਲਾਉਂਦੀਆਂ ਨੇ। ਮੈਂ ਗਰੇਵਾਲ ਸਾਹਿਬ ਨੂੰ ਸਵਾਲ ਕਰਦਾ, ਇਹ ਕਹਿੰਦੇ ਨੇ ਵੀ ਘੁਸਪੈਠੀਆਂ ਦੀ ਗੱਲ, ਉਰਜਿਤ ਪਟੇਲ ਘੁਸਪੈਠੀਆ, ਉਹ ਤਾਂ ਇਹਨਾਂ ਨੇ RBI ਦਾ ਗਵਰਨਰ ਲਾਇਆ ਸੀ ਨਾ, ਉਹ ਛੱਡ ਕੇ ਗਿਆ, ਔਰ ਇਸ ਕਹਿ ਕੇ ਵੀ ਤੁਸੀਂ ਜਿਆਦਤੀ ਕਰ ਰਹੇ ਹੋ RBI ਨਾਲ, ਫਿਰ ਉਹਨੂੰ ਵੀ ਕਹਿ ਦਿਓ। ਸੁਬਰਮਨਿਅਮ ਜਿਹੜਾ ਇਕਨੋਮਿਕ ਐਡਵਾਈਜ਼ਰ ਸੀ, ਉਹ ਤਾਂ ਸਰਕਾਰ ਦਾ ਸੀ ਨਾ। ਇਹ ਕਹਿ ਦੇਣਾ ਹਰੇਕ ਨੂੰ ਜਿਹੜਾ, ਬਲਕਿ ਮੈਂ ਕਹਾਂਗਾ ਸਾਡੇ ਦੇਸ਼ ਦਾ ਇੱਕ ਵੱਡਾ ਤੰਤਰ ਟੁੱਟ ਰਿਹਾ, ਉਹ ਇਹ ਹੈ ਕਿ ਸਾਡੇ ਦੇਸ਼ 'ਚ ਸਾਡਾ ਪ੍ਰਧਾਨ ਮੰਤਰੀ, ਸਾਡਾ
गृह मंत्री इन्ने कमजोर हो गए कि गली च जांदा जे कोई टुटा फुटा बंदा मेरे वर्गा ये कहदे भी अमित शाह ने बहुत माड़ी गल करी है वो कहदे मैं फड़के अंदर कर दो इन्ने कमजोर हो गए इन्ने डरन लग गए भी गली तुरे जांदे बंदे को मैं भी यही गल कह रहा हूं इन्ने डरपोक हो गए ने ये जेड़ी ये देश दी मैं ये कहना नहीं उन्ना दे डरपोक होंदा मैनू नहीं ये देश दी जिहड़ी इज्जत है उन्हूं खतरों कहंदे यार ये कहदा मुल्क है 130 करोड़ लोगों का 35 करोड़ लोगों का मुल्क है यदा प्रधानमंत्री यदा गृह मंत्री पूरा जिहड़े मुल्क का सारा कुछ वो हाथ च है वो डरी जांदा छोटे जिहे बंदे तो ठीक ठीक गरवल साहब विरोधी आवाज़ तो डरन क्यों लगते जिहड़ा डट गट सवाल नहीं बिल्कुल नहीं डर रहे असीं इन्ने मजबूत फैसले क्यों लैंदे जे इन्हां लोगों को डरदे हुंदे असीं संविधान के मुताबिक सरकार चला रहे हैं और देश दी पार्लियामेंट च कानून पास कर रहे हैं नहीं जे संविधान दे मुताबिक करवा साहब जे संविधान दे मुताबिक तुसी सरकार चला रहे हो संविधान दे मुताबिक तुसी देश चला रहे हो तुहाडे कोले राज्यसभा दे विच तुसी ए संशोधन कानून पास करवाया लोकसभा विच तुहाडे कोल नंबर पूरे सीगे गरवाल साहब उस दे बावजूद तुहानू इन्ना कुछ डिक्टेट क्यों करना पै रहा इन्ना आपदा वर्कर क्यों लाउणा पै रहा क्योंकि इन्हां दी जिहड़ी पूरी ताकत लगी हुई है विरोधियां दी उह इस गल ते लगी है कि उहनां ने देश हित च नहीं काम करना इन्हां ने साडा विरोध करना ਇਹ ਉਹ ਵਿਰੋਧ ਕਰਨ 'ਚ ਲੱਗੇ ਹੋਏ ਆ ਤਾਂ ਕਿ ਦੁਬਾਰਾ ਸੱਤਾ ਇਹਨਾਂ ਨੂੰ ਕਿਸ ਤਰ੍ਹਾਂ ਮਿਲੇ ਜਾਂ ਇਹਨਾਂ ਦੇ ਕਰੀਬੀਆਂ ਨੂੰ ਕਿਸ ਤਰ੍ਹਾਂ ਮਿਲੇ ਇਹ ਆਪਣੇ ਸਾਰੀ ਸੱਤਾ ਦੀ ਲੜਾਈ ਹੈ ਇਹ ਸੱਤਾ ਦੀ ਲੜਾਈ ਲੜ ਰਹੇ ਹਾਂ ਅਸੀਂ ਸੱਤਾ ਦੀ ਲੜਾਈ ਤੁਸੀਂ ਕਈ ਲੜਾਈ ਲੜ ਰਹੇ ਹੋ ਅਸੀਂ ਲੜਾਈ ਲੜ ਰਹੇ ਹਾਂ ਰਾਸ਼ਟਰਵਾਦੀ ਲੜਾਈ ਲੜ ਦੋ ਰਾਸ਼ਟਰ ਅਸੀਂ ਰਾਜਸਭਾ ਦੀ ਕਿਉਂ ਲੜ ਰਹੇ ਹਾਂ ਅਸੀਂ ਦੇਸ਼ ਦੇ ਹਿੱਤ ਦੀ ਲੜਾਈ ਲੜ ਰਹੇ ਹਾਂ ਕਿ ਜਿਹੜੇ ਕੁਛ ਪੈਠੀ ਆਏ ਆ ਉਹਨਾਂ ਨੂੰ ਨਾਗਰਿਕਤਾ ਨਾ ਮਿਲੇ ਔਰ ਜਿਹੜੇ ਸ਼ਰਨਾਰਥੀ ਆਏ ਉਹਨਾਂ ਨੂੰ ਇਸ ਸੋਧ ਤੋਂ ਬਿਨਾ ਤੁਸੀਂ ਉਹ ਲੜਾਈ ਨਹੀਂ ਲੜ ਸਕਦੇ ਸੀ ਗਰੇਵਾਲ ਸਾਹਿਬ ਨਹੀਂ ਲੜ ਸਕਦੇ ਸੀ ਨਹੀਂ ਲੜ ਸਕਦੇ ਚਲੋ ਠੀਕ ਹੈ ਹੋਰ ਛੋਟਾ ਬ੍ਰੇਕ ਲਵਾਂਗੇ ਬ੍ਰੇਕ ਤੋਂ ਵਾਪਸ ਆਵਾਂਗੇ ਆਖਰੀ ਹਿੱਸੇ ਵਿੱਚ ਅਸੀਂ ਹੋਵਾਂਗੇ ਸਵਾਲ ਬਹੁਤ ਸਾਰੇ ਆ ਰੋਜ਼ ਅਸੀਂ ਸਵਾਲ ਪੁੱਛਦੇ ਹਾਂ ਪਰ ਇਹਨਾਂ ਸਵਾਲਾਂ ਦਾ ਜਵਾਬ ਆ ਜਿਹੜਾ ਹਜੇ ਸੱਤਾ ਧਿਰ ਦੇਣ ਦੀ ਤਿਆਰੀ ਵਿੱਚ ਨਹੀਂ ਹੈਗੀ ਪਰ ਸੱਤਾ ਧਿਰ ਪਰ ਤੋਲਦੀ ਪਈ ਹੈਗੀ ਆ ਉਹਨਾਂ ਪਰਾਂ ਦੇ ਵਿਚਾਲੇ ਤੁਸੀਂ ਕਿੰਨੀ ਪਰਵਾਸ ਭਰ ਸਕਦੇ ਹੋ ਸਵਾਲ ਤੁਹਾਡੇ 'ਤੇ ਵੀ ਹੈਗਾ ਜਦੋਂ ਲੋਕ ਲਹਿਰ ਖੜੀ ਹੁੰਦੀ ਆ ਤਾਂ ਸੱਤਾ ਧਿਰ ਡਰਦੀ ਹੈਗੀ ਆ ਪਰ ਜਦੋਂ ਇਸ ਲੋਕ ਲਹਿਰ ਦੇ ਵਿਚਾਲੇ ਕੋਈ ਹਿੰਸਾ ਜਾਂ ਸ਼ਰਾਰਤੀ ਅਨਸਰ ਗੜਬੜੀ ਫੈਲਾਉਣ ਦੀ ਕੋਸ਼ਿਸ਼ ਕਰਦੇ ਹੈਗੇ ਫਿਰ ਸੱਤਾ ਧਿਰ ਨੂੰ ਸਮਝ ਆ ਜਾਂਦੀ ਹੈ ਕਿ ਇਹ ਅੰਦੋਲਨ ਜ਼ਿਆਦਾ ਨਹੀਂ ਚੱਲਣੇ ਹੈਗੇ ਜੇ ਵਿਰੋਧ ਕਰਨਾ ਹੈਗਾ ਸ਼ਾਂਤੀਪੂਰਵਕ ਕਰੋ ਤੱਥਾਂ ਆਧਾਰ 'ਤੇ ਕਰੋ ਤਾਂ ਜੋ ਸੱਤਾ ਧਿਰ ਨੂੰ ਵੀ ਪਤਾ ਲੱਗੇ ਫੈਜ਼ ਦੇ ਮੁਤਾਬਕ ਜੇ ਤੁਸੀਂ ਚੱਲ ਸਕਦੇ ਹੋ ਪਾਸ਼ ਨੂੰ ਤੁਸੀਂ ਪੜ੍ਹ ਸਕਦੇ ਹੋ ਅਤੇ ਜੇ ਤੁਸੀਂ ਹੋਰ ਜਿਹੜੇ ਵਿਰੋਧ ਹੈ ਜਿਹੜੇ ਕਰ ਸਕਦੇ ਹੋ ਅਤੇ ਸੱਤਾ ਧਿਰ ਨੂੰ ਵੀ ਸਮਝ ਆ ਜਾਵੇਗਾ ਕਿ ਵਿਰੋਧ ਹੁੰਦੇ ਕਿਸ ਤਰੀਕੇ ਹੈ ਪਰ ਸੱਤਾ ਧਿਰ ਅੱਜ ਸਮਝਣ ਦੀ ਤਿਆਰੀ ਵਿੱਚ ਹੈ ਜਾਂ ਨਹੀਂ ਸਵਾਲ ਸੱਤਾ ਧਿਰ 'ਤੇ ਇਸ ਲਈ ਹੈ ਕਿਉਂਕਿ ਸੱਤਾ ਧਿਰ ਦੇਖਦੀ ਪਈ ਹੈ ਕਿ ਤੁਸੀਂ ਵਿਰੋਧ ਕਿਹੋ ਜਿਹਾ ਕਰਦੇ ਪਏ ਹੋ ਇਸ ਮੰਚ ਤੋਂ ਇਹ ਅਪੀਲ ਤੁਹਾਨੂੰ ਵਾਰ ਵਾਰ ਕੀਤੀ ਜਾਂਦੀ ਹੈ ਕਿ ਵਿਰੋਧ ਸ਼ਾਂਤੀਪੂਰਵਕ ਹੋਣੇ ਚਾਹੀਦੇ ਆ ਜੇ ਵਿਰੋਧ ਦੇ ਵਿੱਚ ਦਮ ਹੈਗਾ ਬ੍ਰੇਕ ਤੋਂ ਵਾਪਸ ਆ ਰਹੇ ਪਾਲਸੀ ਪੁੱਛੇ ਸੀ ਇਹ ਤਾਂ ਵਾਧਾ ਵਿਰੋਧ ਦੇਸ਼ ਦੀ ਸਿਆਸਤ ਨੂੰ ਕਿਹੜੇ ਰਾਹ ਪਾ ਰਿਹਾ ਡਟ ਕਰ ਜੇ ਮੈਂ ਕਲੋਜ਼ਿੰਗ ਕਮੈਂਟ ਤੁਹਾਡੇ ਲਵਾਂ ਇਸ ਮੁੱਦੇ ਦਾ ਕੋਈ ਤਾਂ ਹੱਲ ਹੋਊਗਾ ਨਾ ਦੇਖੋ ਜੀ ਇਸ ਮੁੱਦੇ ਦਾ ਬੈਸਟ ਹੱਲ ਇਹੀ ਹੈ ਜਿਹੜਾ ਇਹਨਾਂ ਨੇ ਇਹ ਜੇ ਸਦਬੁੱਧੀ ਦੇਵੇ ਪਰਮਾਤਮਾ ਇਹਨਾਂ ਨੂੰ ਮੈਂ ਕਹਾਂਗਾ ਅਤੇ ਵੀ ਇਹ ਅਸੀਂ ਤਾਣੀ ਉਲਝਾ ਲਈ ਹੈ ਸਾਡੇ ਸੰਵਿਧਾਨ ਕਹਿੰਦਾ ਵੀ ਅਸੀਂ ਧਾਰਮਿਕ ਆਧਾਰ 'ਤੇ ਨਾਗਰਿਕਤਾ ਨਹੀਂ ਦੇਣੀ ਅਸੀਂ ਨਾਗਰਿਕ ਸਾਡੇ ਉਹੀ ਪੈਮਾਨੇ ਇਹ ਨਿਸ਼ਚਿਤ ਕਰਨ ਜਿਹੜਾ ਵੀ ਚਾਹੇ ਉਹ ਹਿੰਦੂ ਹੈ ਚਾਹੇ ਸਿੱਖ ਹੈ ਚਾਹੇ ਬੁੱਧੀ ਹੈ ਚਾਹੇ ਇਸਾਈ ਹੈ ਚਾਹੇ ਆਪਣਾ ਉਹ ਮੁਸਲਮਾਨ ਹੈ ਚਾਹੇ ਉਹ ਕੋਈ ਵੀ ਹੈ ਜਿਹਨੂੰ ਵੀ ਪਾਰਸੀ ਹੈ ਉਹਦੀ ਪੂਰੀ ਜਾਂਚ ਪੜਤਾਲ ਕਰਕੇ ਜਿਹੜਾ ਲੱਗਦਾ ਹੈ ਕਿ ਇਹ ਘੁਸ ਬੈਠੀ ਹੈ ਜਾਂ ਸਾਡੇ ਪੈਮਾਨੇ ਦੇ ਉੱਤੇ ਨਹੀਂ ਉਤਰਦਾ ਉਹਨੂੰ ਕਹਿੰਦਾ ਭਾਈ ਤੂੰ ਜਾ ਜਾਂ ਜਿੱਥੇ ਵੀ ਰੱਖਣਾ ਰੱਖਣ ਦੂਜੇ ਨੂੰ ਜਿਹੜਾ ਉਹਨੂੰ ਨਾਗਰਿਕਤਾ ਦੇ ਦੇਣ ਇਹ ਇੱਕ ਇਹਦਾ ਹੱਲ ਹੈ ਇਹਦੇ ਵਿੱਚੋਂ ਦੂਜਾ ਕਿਉਂਕਿ ਉਹ ਲੰਬੀ ਪ੍ਰਕਿਰਿਆ ਇਹ ਅੱਗ ਕਿਉਂ ਲੱਗੀ ਆ ਮੈਂ ਇਹ ਕਹਿਣਾ ਨਾ ਤਾਂ ਇਹ ਅੱਜ ਹੀ ਡਿਟੈਂਸ਼ਨ ਸੈਂਟਰ ਬਣ ਜਾਣੇ ਨੇ ਨਾ ਅੱਜ ਹੀ ਇਹਨਾਂ ਤੋਂ ਆਸਾਮ 'ਚ ਨਹੀਂ ਹੋਈ ਇੰਨੀ ਇੰਨਾ ਪੈਸਾ ਖਰਚ ਹੋਣਾ ਹੈ ਕੱਲੀ ਕੱਲੀ ਕਿਉਂਕਿ ਇਕੱਲੇ ਇਕੱਲੇ ਬੰਦੇ ਦਾ ਹਿਸਾਬ ਲੈਣਾ ਹੁਣ ਮੈਂ ਕਹਿਣਾ ਮੇਰੇ ਵਰਗਾ ਬੰਦਾ ਮੈਂ ਕਹਿੰਦਾ ਵੀ ਮੈਂ ਮੇਰੇ ਕੋਲ ਸੱਚੀ ਮੁੱਚੀ ਨਹੀਂ ਮੇਰੇ ਕੋਲ ਬਰਥ ਸਰਟੀਫਿਕੇਟ ਜੇ ਮੈਂ ਹੁੰਦਾ ਤਾਂ ਵੀ ਨਹੀਂ ਆ ਜਾਂਦਾ ਜਦ ਤੁਹਾਡੇ ਕੋਲ ਬਰਥ ਸਰਟੀਫਿਕੇਟ ਨਹੀਂ ਜਿਹਦੇ ਵਿੱਚ ਲਿਖਿਆ ਵੀ ਤੁਹਾਡੀ ਬਰਥ ਦੀ ਜਗ੍ਹਾ ਕਿਹੜੀ ਹੈ ਠੀਕ ਹੈ ਤੁਹਾਡੇ ਬਾਪ ਦਾ ਨਾਮ ਲਿਖਿਆ ਉਹ 1948 'ਚ ਮੇਰਾ ਜਨਮ ਹੋਇਆ ਮਾਰਚ ਦੇ ਵਿੱਚ ਉਦੋਂ ਤਾਂ ਹੱਲੇ ਪਏ ਹੋਏ ਸੀਗੇ ਉਦੋਂ ਤਾਂ ਡੈਥ ਅੱਛਾ ਡੈਥ ਬਰਥ ਰਜਿਸਟ੍ਰੇਸ਼ਨ ਐਕਟ ਜਿਹੜਾ ਬਣਿਆ ਭਾਰਤ ਸਰਕਾਰ ਦਾ ਉਹ ਵੀ 1969 'ਚ ਬਣਿਆ ਅਸੀਂ ਬਿਨਾਂ ਇਹ ਤਾਂ ਕਹਿੰਦੇ ਨੇ ਮੈਂ ਕਹਿੰਦਾ ਸਾਰੇ ਮੁਅੱਤਲ ਪੋਲੀਟੀਸ਼ੀਅਨ ਦੇਖਦੇ ਨੇ ਸਭ ਕੁਛ ਹੈ ਪਰ ਕਈ ਵਾਰੀ ਉਹ ਜਾਂ ਤਾਂ ਉਕਾਈ ਹੋ ਜਾਂਦੀ ਹੈ ਜਾਂ ਉਹਨਾਂ ਦਾ ਕੋਈ ਆਪਣਾ ਓਵਰਲੁੱਕ ਕਰਕੇ ਕਰ ਜਾਂਦੇ ਨੇ ਡਟ ਕਰਕੇ ਇੱਦਾਂ ਵੀ ਹੋ ਸਕਦਾ ਨਾ ਫੈਸਲਾ ਕੀਤਾ ਗਿਆ ਉਸ ਫੈਸਲੇ ਤੋਂ ਬਾਅਦ ਸਰਕਾਰ ਇਹ ਸਮਝਣਾ ਚਾਹੁੰਦੀ ਹੈ ਪਰ ਉਸਦੇ ਬਾਵਜੂਦ ਪਿੱਛੇ ਹਟਣ ਨੂੰ ਤਿਆਰ ਨਹੀਂ ਕਿਉਂਕਿ ਸਰਕਾਰ ਦੀ ਵੀ ਹੇਠੀ ਹੋ ਜੂਗੀ ਜੇ ਪਿੱਛੇ ਹੋਗੀ ਤਾਂ ਨਹੀਂ ਨਹੀਂ ਇਹ ਸਰਕਾਰ ਦੀ ਆਪਦੀ ਹੇਠੀ ਹੋਣ ਦੀ ਗੱਲ ਇਹ ਇੱਕ ਤਰੀਕੇ ਨਾਲ ਬੜਾ ਸੌਖਾ ਕਰ ਸਕਦੀ ਸੀ ਜਦ ਕੋਈ ਕੰਪਲੀਕੇਸ਼ਨ ਹੋਵੇ ਤੁਹਾਨੂੰ ਅੰਦਰੋਂ ਲੱਗੇ ਕਿ ਮੇਰੀ ਕੋਈ ਗਲਤੀ ਹੈ ਉਹਦੇ ਉੱਤੇ ਬਲਦੀ 'ਤੇ ਤੇਲ ਨਹੀਂ ਪਾਈਦਾ ਉਹਦੇ ਉੱਤੇ ਇਹਨਾਂ ਕੋਲ ਬਥੇਰਾ ਐਮੂਨੀਸ਼ਨ ਸੀ ਇਸ ਗੱਲ ਦਾ
जिन्हें हुण तुसीं देखो जिथे जिथे वो वायलेंस हुई है वो वायलेंस उत्थे हुई है जिथे पुलिस सेंटर केंद्र सरकार दीआं बीजेपी रूल स्टेट्स दे उस दे विच है बाकी जगह तो उत्थे हुई नहीं। जे तां प्रदर्शनकारी सारे खरूदी हुंदे देखो जे खरूदी प्रदर्शन होएगा वो जिन्ना मर्जी चंगा बंदा होवे कल नूं जे मैं भी किते जाके इट्टा मारांगा तो फिर तो सरकार ने तो कोई एक्शन लेना ही है ना मैं उरे आके तुहाडा तोड़न लग जाना। सो गल यह है पर मैनू यह कहने का अधिकार है भी मैं CAA नूं नहीं मानता। एक दूजा मैं बिल्कुल NRC दे विच अपना कोई डाटा नहीं देना मैंने जिहड़े डिटेंशन सेंटर भेजना भेज देने मैं उरे रहा नहीं कहना। तो बाकी जिहड़ा जगरेवाल साहब ने कहा मैनू कतल करवाना करा देन वैसे घर नूं अग ना लाउण वो बेचारा किसी होर गरीब का किराए ते है तो मेरे को आपका घर है नहीं उन्होंने अग ला भी देनी सी। डाट गर्ग के पिछे बहुत लोग है जिन्हों की आवाज़ ही बोलती पई है तुम इन्हों की जवाब दोगे इन्होंने सीधा कहता मैं आपका कोई डाकूमेंट नहीं दिखाऊंगा जो करना कर लो। इस तरह जो कानून बनता ना देश वो सरकार इंप्लीमेंट करना भी आता हूँ वो कोई गल नहीं है वो गर्ग साहब के अपने विचार ने और यहोजे विचार वाले होर भी लोग हो सकते हैं। पहली गल तो मैं इन्हों कहना कि जेडे मनमोहन सिंह होना ने मंग की इस कानून की ਉਹਨਾਂ ਤੋਂ ਪੁੱਛਿਆ ਆਉਂਦੇ ਕਾਂਗਰਸ ਵਾਲੇ ਤਾਂ ਜ਼ਰੂਰ ਨਹੀਂ ਧਰਮ ਆਧਾਰਿਤ ਮੰਗ ਕੀਤੀ ਸੀ ਬਾਬਾ ਪਹਿਲਾਂ ਕਲੀਅਰ ਕਰ ਲਈ ਉਹ ਜਿਹੜਾ ਸੋਸ਼ਲ ਮੀਡੀਆ ਤੇ ਚੱਲਦਾ ਪਹਿਲਾਂ ਉਹਨੂੰ ਛੱਡ ਦਿਓ ਤੁਸੀਂ ਉਹ ਤਾਂ ਜਿਸ ਤਰੀਕੇ ਨਾਲ ਵਾਇਰਲ ਕੀਤਾ ਜਾਂਦਾ ਨਾ ਉਹ ਸਭ ਪਤਾ ਹੈਗਾ ਸਾਰਿਆਂ ਨੂੰ ਪਤਾ ਵਟਸਐਪ ਯੂਨੀਵਰਸਿਟੀ ਕੀ ਕਹਿੰਦੀ ਹੈਗੀ ਹੈ। ਸਵਾਲ ਹੈ ਗਰੇਵਾ ਸਾਹਿਬ ਉਹਨੇ ਧਰਮ ਆਧਾਰਿਤ ਡਿਮਾਂਡ ਕੀਤੀ ਸੀ ਧਾਰਮਿਕ ਜੇ ਧਰਮ ਆਧਾਰਿਤ ਡਿਮਾਂਡ ਕੀਤੀ ਹੈ ਤੇ ਮਨਮੋਹਨ ਸਿੰਘ ਹਰਾਂ ਨੂੰ ਵੀ ਸਵਾਲ ਕੀਤਾ ਜਾਊਗਾ ਧਾਰਮਿਕ ਆਧਾਰਿਤ ਤਾਂ ਇਸ ਕਰਕੇ ਹੋਇਆ ਕਿ ਉਹਨਾਂ ਮੁਲਕਾਂ ਚੋਂ ਮੁਸਲਮਾਨ ਆ ਹੀ ਨਹੀਂ ਸਕਦੇ ਸ਼ਰਨਾਰਥੀ ਬਣ ਕੇ ਕਿ ਮਨਮੋਹਨ ਸਿੰਘ ਵੀ ਕੁਝ ਪੈਟੀਆਂ ਦੀ ਹਮਾਇਤ ਕਰਦੇ ਪਏ ਸੀ ਜੋ ਡਿਮਾਂਡ ਕਰਦੇ ਪਏ ਸੀ ਉਹਨਾਂ ਨੇ ਕੋਈ ਇਸ ਤਰ੍ਹਾਂ ਦੀ ਮਨਸ਼ਾ ਨਹੀਂ ਤੇ ਫਿਰ ਹੈ ਕੀ ਹੈ ਫਿਰ ਮਨਮੋਹਨ ਸਿੰਘ ਦੇ ਵੀ ਸਵਾਲ ਚੁੱਕੇ ਹੈ ਨਾ ਹੁਣ ਅਸੀਂ ਕੋਈ ਸਵਾਲ ਨਹੀਂ ਚੁੱਕੇ ਉਹ ਵੀ ਅਜਿਹੇ ਕਾਨੂੰਨ ਦੀ ਮੰਗ ਕਰ ਰਹੇ ਸੀ ਇਹ ਕਹਿਣਾ ਮੈਂ ਯਾਨੀ ਕਿ ਇਹ ਮਨਮੋਹਨ ਸਿੰਘ ਨੂੰ ਨਹੀਂ ਮੰਨਦੇ ਕਾਂਗਰਸ ਵਾਲੇ ਇਹ ਮੰਨਣ ਜਾਂ ਨਾ ਮੰਨਣ ਇਹ ਤਾਂ ਗਾਂਧੀ ਫੈਮਿਲੀ ਤੋਂ ਬਿਨਾਂ ਕਿਸੇ ਹੋਰ ਨੂੰ ਮੰਨਦੇ ਨਹੀਂ ਹੈ ਉਹ ਗੱਲ ਅਲੱਗ ਆ ਉਹ ਇਹਨਾਂ ਦਾ ਵਿਚਾਰ ਆ ਇਹ ਮੰਨਦੇ ਰਹਿਣ ਚੰਗਾ ਸਾਡੇ ਵਿੱਚ ਮਨਮੋਹਨ ਸਿੰਘ ਨੂੰ ਜੁਆਇਨ ਕਰਾ ਲਓ ਬੀਜੇਪੀ 'ਚ ਅਰੇ ਉਹ ਤੁਸੀਂ ਦੱਸਣਾ ਕਿਹਨੂੰ ਕਿਹਨੂੰ ਜੁਆਇਨ ਕਰਾਉਣਾ ਅਸੀਂ ਕਰਾ ਲੈਣਾ ਜਿਹਨੂੰ ਜਿਹਨੂੰ ਕਰਾਉਣਾ ਹੋ ਜਾਣਗੇ ਆਪਣੇ ਆਪ ਮਿਸਟਰ ਮੰਗਟ ਮੈਂ ਲਾਸਟ ਮਿੰਟ ਲਾਉਣਾ ਤੁਹਾਡੇ ਪ੍ਰਸੰਗ ਤੇ ਦੋ ਇੱਕ ਮਿੰਟ ਇਹਨਾਂ ਗੱਲ ਪੂਰੀ ਹੋ ਲੈਂਦੀ ਮੇਰਾ ਇਹ ਕਹਿਣਾ ਕਿ ਇਹ ਜਿਹੜੇ ਅੰਦੋਲਨਕਾਰੀ ਨੇ ਜਿੰਨੇ ਵੀ ਲੋਕ ਇਹ ਗੁੰਮਰਾਹ ਕਰ ਰਹੇ ਆ ਉਹਨਾਂ ਲੋਕਾਂ ਨੂੰ ਯੂਥ ਨੂੰ ਔਰ ਗੁੰਮਰਾਹ ਕਰਕੇ ਚੰਦ ਲੋਕ ਨੇ ਇਹ ਅਸੀਂ ਉਹਨਾਂ ਨੂੰ ਐਜੂਕੇਟ ਕਰ ਲੈਣਾ ਸਾਰਾ ਕੁਝ ਆਉਣ ਵਾਲੇ ਸਮੇਂ 'ਚ ਠੀਕ ਹੋ ਚਲੋ ਯੂਥ ਨੂੰ ਸਮਝਾ ਲਓਗੇ ਤੁਸੀਂ ਬਿਲਕੁਲ ਸਮਝਾ ਕੇਪੀ ਜੀ ਪਹਿਲਾਂ ਤਾਂ ਜਿਹੜੇ ਇਹਨਾਂ ਨੇ ਸਭ ਤੋਂ ਲਾਸਟ ਗੱਲ ਕੀਤੀ ਹੈ ਮੈਂ ਉਹਦਾ ਆਨਸਰ ਦੇ ਦਵਾਂ ਅਤੇ ਮੈਂ ਗਰਗ ਸਾਹਿਬ ਦੀ ਗੱਲ ਨੂੰ ਅੱਗੇ ਕੈਰੀ ਫੋਰਵਰਡ ਕਰੂੰਗਾ। ਬਿਹਾਰ ਦੇ ਵਿੱਚ ਇੱਕ 21 ਸਾਲਾਂ ਦੇ ਮੁੰਡੇ ਦੇ ਹੱਥ 'ਚ ਤਿਰੰਗਾ ਫੜਿਆ ਅਤੇ ਉਹਨੂੰ ਗੋਲੀ ਮਾਰ ਦਿੱਤੀ ਜਾਂਦੀ ਹੈ ਉਹ ਪੀਸਫੁਲ ਪ੍ਰੋਟੈਸਟ ਕਰ ਰਿਹਾ ਬਿਹਾਰ ਦੇ ਵਿੱਚ ਇਹਨਾਂ ਦੀ ਅਤੇ ਇਹਨਾਂ ਦੇ ਭਾਈਵਾਲਾਂ ਦੀ ਸਰਕਾਰ ਹੈ ਮਾਰੀ ਕਿਹਨਾਂ ਨੇ ਦੋ ਹਿੰਦੂ ਆਊਟਫਿਟ ਦੇ ਇੱਕ 22 ਸਾਲਾਂ ਦਾ ਅਤੇ ਇੱਕ 21 ਸਾਲਾਂ ਦਾ ਮੁੰਡਾ ਜਿਨ੍ਹਾਂ ਨੇ ਉਹ ਮੁੰਡੇ ਨੂੰ ਮਾਰਤਾ। ਹੁਣ ਰਹੀ ਦੂਜੀ ਗੱਲ ਇਹ ਮੈਨੂੰ ਇੱਕ ਸਿੰਪਲ ਜਵਾਬ ਦੇ ਦੇਣ ਆਪਾਂ ਇਸ ਨਜ਼ਰੀਏ ਨਾਲ ਮੇਰਾ ਖਿਆਲ ਦੇਖਣਾ ਬੰਦ ਕਰ ਦਈਏ ਨਹੀਂ ਜੇ ਮੈਂ ਇਹ ਕਹਾਂ ਜਿਹੜਾ ਗੁਨੇਗਾਰ ਹੈ ਇਹ ਤਾਂ ਮਤਲਬ ਇਹੋ ਜੀ ਸਿਆਸਤ ਨਹੀਂ ਕਰਦੇ ਪਿਓ ਨਹੀਂ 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 ਨੋ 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 ਕੇਪੀ ਜੀ ਨਹੀਂ ਜਾਂ ਦੱਸੋ ਜਾਂ ਦੱਸੋ ਬੀਜੇਪੀ ਦੇ ਵਰਕਰ ਸੀ RSS ਦੇ ਐਫੀਲੀਏਟ ਨੇ ਉਹ ਹਿੰਦੂ ਕਿਹੜੀ ਸਭਾ ਦੇ ਇੱਕ ਮੁੰਡਾ ਉਹਦਾ ਮੈਂਬਰ ਹੈ ਨਹੀਂ ਨਹੀਂ ਕੋਈ ਹੋਰ ਇੱਕ ਹੈਗੀ ਆ ਉਹ ਬਿਹਾਰ ਦੇ ਵਿੱਚ RSS ਦਾ ਇੱਕ ਹੋਰ ਆਊਟਫਿਟ ਹੈ ਦੂਜੀ ਗੱਲ ਤੁਹਾਡੇ ਕੋਲ ਤੱਥ ਹੈ ਤਾਂ ਫਿਰ ਰੱਖੋ ਪੁਲਿਸ ਨੇ ਮੈਨੂੰ ਜਿਹੜੀ ਗੱਲ ਦਾ ਨਹੀਂ ਪਤਾ ਮੈਂ ਕੇਪੀ ਜੀ ਪੁਲਿਸ ਨੇ ਸਟੇਟਮੈਂਟ ਦਿੱਤੀ ਹੈ ਉਹ ਵੀ ਦੋ ਹਿੰਦੂ ਆਊਟਫਿਟਸ ਦਾ ਉਹ ਹੈ ਇਹ ਜਿਹੜਾ ਕਹਿੰਦੇ ਆ ਕਿ ਦੰਗੇ ਕਰਾਉਂਦੇ ਆ ਦੰਗੇ ਇਹਨਾਂ ਦੇ ਹੀ ਲੋਕ ਕਰਦੇ ਆ ਇਹਨਾਂ ਦਾ ਇੱਕ AVVP ਦਾ ਮੁੰਡਾ ਜਿਹਦੀ ਵੀਡੀਓ ਵੀ ਆਈ ਹੈ ਪੀਸਫੁਲੀ ਬੈਠੇ ਲੋਕਾਂ ਨੂੰ ਲੱਤਾਂ ਮਾਰ ਮਾਰ ਕੇ ਪ੍ਰੋਵੋਕ ਕਰਦਾ ਸੀਗਾ ਇਹ ਰਿਐਕਟ ਕਰਨ ਬਿਲਕੁਲ ਦੂਜੀ ਗੱਲ ਇਹ ਇੱਕ ਗੱਲ ਤਾਂ ਦੱਸ ਦੇਣੀ ਕਹਿੰਦੇ NRC ਕਰਨੀ ਹੈ NRC ਦੇ ਵਿੱਚ ਅਤੇ NPR ਤੋਂ ਬਾਅਦ ਜਿਹੜੇ ਲੋਕ ਜਿਹਨਾਂ ਦੇ ਕੋਲ ਡਾਕੂਮੈਂਟਸ ਨਹੀਂ ਆਉਣਗੇ ਹਿੰਦੂ ਉਹ ਕਿੱਥੇ ਜਾਣਗੇ ਇਹਨਾਂ ਕੋਲ ਉਹ ਵੀ ਡਿਟੈਂਸ਼ਨ ਸੈਂਟਰਾਂ 'ਚ ਜਾਣਗੇ ਇਹ ਉਸ ਗੱਲ ਦਾ ਜਵਾਬ ਦੇ ਦੇਣ ਦੇਸ਼ ਨੂੰ ਠੀਕ ਹੈ ਫਿਰ ਔਰ ਤੀਜੀ ਗੱਲ ਜਵਾਬ ਦੇਣਾ ਚਾਹੁੰਦੇ ਕਰੇ ਨਾ ਕੋਈ ਡਿਟੈਂਸ਼ਨ ਸੈਂਟਰ ਨਾ ਕਿਸੇ ਨੇ ਡਿਟੈਂਸ਼ਨ ਸੈਂਟਰ ਨੋ ਨੋ ਉਹ ਝੂਠ ਫੈਲਾ ਰਹੇ ਆ ਅਫਵਾਹ ਫੈਲਾ ਰਹੇ ਆ ਨਹੀਂ ਕਰਦੇ ਅਫਵਾਹ ਫੈਲਾ ਰਹੇ ਆ CAA ਕਹਿੰਦਾ ਆ ਕਿ ਤਿੰਨ ਮੁਲਕਾਂ ਤੋਂ ਜੇ ਕੋਈ ਰਿਲੀਜੀਅਸ ਤੌਰ ਤੇ ਉਤਪੀੜਿਤ ਹਿੰਦੂ ਇੰਡੀਆ ਵਿੱਚ ਆਉਂਦਾ ਆ ਜਿਹੜਾ ਹਿੰਦੂ ਪਹਿਲੇ ਇੰਡੀਆ 'ਚ ਰਹਿ ਰਿਹਾ ਉਹਦੇ ਕੋਲ ਡਾਕੂਮੈਂਟ ਨਹੀਂ ਹੈਗੇ ਜਿਵੇਂ ਗਰਗ ਸਾਹਿਬ ਨੇ ਦੱਸਿਆ ਆ ਜਿਹੜਾ ਡਾਕੂਮੈਂਟ ਨਹੀਂ ਦਿਖਾਉਂਦਾ ਉਹ ਹਿੰਦੂ ਕਿੱਥੇ ਜਾਊਗਾ ਇਹ ਉਹ ਦੱਸਣ ਦੇਸ਼ ਨੂੰ ਬਹੁਤ ਸਾਰੇ ਹੋਏ ਸਵਾਲ ਹੈ ਜਿਹੜੇ ਕੁਦਰਤੀ ਕਰੋਪੀ ਨਾਲ ਪੀੜਿਤ ਹੈਗੇ ਉਹਨਾਂ ਦੇ ਬੜੇ ਮਸਲੇ ਹੈਗੇ ਉਹਨਾਂ ਕੋਲ ਡਾਕੂਮੈਂਟ ਸੀ ਹੈ ਨਹੀਂ ਬਸ ਬਿਲਕੁਲ ਕਲੋਜ਼ਿੰਗ ਕਮੈਂਟ ਮੈਨੂੰ ਤੁਹਾਡੇ ਚਾਹੀਦੇ ਆ
कोई तो राह दसो ना, तुम सारे इतने स्याने बने बंदे बैठे हो, तुम सारे कहने टकराव की स्थिति पैदा हो गई, असि तो टकराव का हल लभना ना। एक मिनट, असि मंच नहीं है जिसे टकराव फैलाना। बिल्कुल बिल्कुल बिल्कुल, पहली गल यह है कि अज ही अमित शाह का हुणे हुणे बयान आ गया, थोड़ी देर पहला मैं हाईलाइट देख रहा है, असी CAA नू इंप्लीमेंट करन तो एक इंच पिछे नहीं हटांगे, तो ना हटो। फिर 11 चीफ मिनिस्टर ने तो ऑलरेडी करे दिता ना 11 स्टेटा ने, और वो कल्ले कल्ले अपनी असैम्बलियां च पास करनगे। इत्थे देश दे विच जिन्नी ये सख्ती ज़्यादा वरतणगे उन्ना देश अलग अलग किस पासे नू जाऊगा, और उन्ना ही मैनू लगता एक होप भी बनूगी कि साडा देश जिहड़ा ज़्यादा तो ज़्यादा केंद्रीकरण हो रहा वो सूबियां च शक्ति जानी शुरू होगी, सूबे फिर अपने तौर पर देखणगे चैलेंज जिहड़े चेंज दा रूप हुंदे दोवें चीज़ा आ। पर जे सूबे ना समझे, उन्होंने भी वगदी गंगा च हाथ धोने वाले इस डिस्टर्बेंस चो राजनीति करने की कोशिश की, देश नू देश असली देश भगती ना दिखा के, तां ये देश एक वड्डी सिविल डिस्टर्बेंस सिविल वार वाल भी चल सकता, जिहड़ी बड़ी कम्यूनल ते बड़ी अग लगना बड़ा मुश्किल भी सरकार कानून लागू कराने जाना जानती है, वह बथेरे हेटर शाहिया ने इंदिरा गांधी ने भी एमरजेंसी ला के, और इन्होंने अपोज करिया सी, इन्हां दे बंदे जेलां च रहे सीगे, ते उन्हों इंदिरा गांधी नूं एमरजेंसी उठाउणी पई सी आप ही। सरकार जिहड़ियां कहिंदियां ने ना भी असीं करा सकदे हां, वह करा सकन दी ना एक लिमिट हुंदी है, ते जद लोग गोलियां खाण लग जांदे ने ना उदों लिमिट नहीं रहिंदी। वह ये इस नूं भी वजीर खान नूं भी बड़ा हंकार सीगा, औरंगजेब नूं भी बड़ा हंकार सी भी मैं तो यह कर दूंगा, सानू ये गल दे उत्तों इतिहास तो भी साढ़े मुल्क वास्ते भी सानू सीखने की लोड़ है, असी इस टकराव वाल ना वधीए। पर मैनू मैं प्रोफेसर मनजीत सिंह ये सहमत हाँ भी अज क्योंकि पार्टियां दे विच लीडरशिप उस तरीके की नहीं रही, उस कद्दावर लीडरशिप की लोड़ है जिहड़ी लीडरशिप देश वास्ते कुर्बानी करे ना कि आपदे लालच वास्ते। सो जे ये जिहड़ा है इहदे विचों एक गल जो मैं कहांगा, गुरु गोबिंद सिंह जी का कहा होया क्योंकि मैं पंजाब की धरती बैठा, जब है जब बाण लाग गए तब है तब रोस जाग गए। चलो चलो बहुत वक्त नहीं है बहुत धन्यवाद मांगड़ साहब गरेवाल साहब, थोड़ा बहुत धन्यवाद डॉक्टर गर्ग, थोड़ा बहुत धन्यवाद प्रोफेसर मनजीत सिंह, थोड़ा बहुत धन्यवाद। CAA ते गल हुई है, कई थां रोस मुजाहरे हो रहे, सारे मुद्दे चुके गए, फैज़ की गल हुई है, फैज़ अहमद फैज़ की, तो फैज़ ने कहा सीगा बोल के लब आज़ाद है तेरे, बोल जमा अब तक तेरी है। बहुत धन्यवाद।